पंजाब 600 AM ते निघा हार्दिक स्वागत है। मैं तुहाडा मेजबान हरजीत सिंह गिल। 9:18 होए ने 23 जुलाई का दिन है, वरा 2021 का शुक्रवार है। तो 8 सौन नानकशे समत 553 निघा हार्दिक स्वागत है। अज की लोग सद चलांगे पंजाब देश पंजाब दे चरोखे चों, फिर कुछ खबरां, खबरां तो बाद अनमोल सिंह जी शामिल होणगे कलोना दे विच। एक बदमगज ने मलंग ने जद आके कहा भी तेरा देश नहीं देश नूं मुड़ जा, वो की कारण होया सी। ते नाल ही सिक्योरिटी करदे आनूं मैं बेनती अज करांगा कि सिक्योरिटी करदे जिन्ने भी साडे कामे ने उन्हां नूं हर रोज़ इस मुश्किल चों लंघना पैंदा रात बराते, वो भी अज अपनी गलबात सांझी करनगे। 1-844-247-1550 ऑन एयर 604-729-1224 रूह देख लो तुहाडी किवें जुड़दी है, बई जिथे ज्यो जा चलना है ते उही प्रोग्राम। 04204-0600 ऑन एयर नंबर है। सुन जोश आ गया भरावां दोवां नूं, छेती तैयार हो गए पहन के संजोआं नूं, पिंड चों बुढ़े ने मददां चढ़ातियां, वारां बांधां दोहां भाईआं ने छड़ातियां, हौसले दे नाल धावे कीते पट्टियां, उत्ते चढ़े जाण फेर दे मलट्टियां, बद बद जवाना तलवारां बातियां, बारां वांदां दोहां भाईआं ने छड़ातियां, लीड़े ला के थक्के वे आराम कर दे, जाके राजपूतां ने उड़ाते गर्दे, मुगलां नूं मामा याद करवातियां, बारां वांदां दोहां भाईआं ने छड़ातियां, दिल दे दलेर उमर नरम दे, ਇਹ ਜੋ ਇਹ ਜਣਿਆ ਦੇ ਆਫਰੀ ਜ਼ਰਮ ਦੇ, ਸੀਸ ਵੱਢ ਧੜਾਂ ਜਿਮੀ 'ਤੇ ਲਟਾਤੀਆਂ, ਬਾਰਾਂ ਬਾਂਧਾਂ ਦੋਹਾਂ ਭਾਈਆਂ ਨੇ ਛੜਾਤੀਆਂ, ਭੂਆ ਭੈਣਾਂ ਤਾਈਆਂ ਭਰਜਾਈਆਂ ਚਾਚੀਆਂ, ਦੁੱਲਾ ਸ਼ੇਰ ਆ ਗਿਆ ਲੁਹਾਈਆਂ ਜਾਚੀਆਂ, ਲੱਦੀ ਹੋਰੀ ਪੌਣ ਤੰਬੂਆਂ 'ਚੋਂ ਝਾਤੀਆਂ, ਬਾਰਾਂ ਬਾਂਧਾਂ ਦੋਹਾਂ ਭਾਈਆਂ ਨੇ ਛੜਾਤੀਆਂ, ਵੱਢ ਵੱਢ ਲਾਤੇ ਬੈਰੀਆਂ ਦੇ ਪੂਰ ਜੀ, ਭੱਜਦਿਆਂ ਨੂੰ ਹੋ ਗਿਆ ਲਾਹੌਰ ਦੂਰ ਜੀ, ਰਜ ਬਲੀ ਮਾਰ ਕੇ ਬਹੀਰਾਂ ਪਾਤੀਆਂ, ਬਾਰਾਂ ਬਾਂਧਾਂ ਦੋਹਾਂ ਭਾਈਆਂ ਨੇ ਛੜਾਤੀਆਂ। ਯੋਧੇ ਦੁੱਲੇ ਦੀ ਗੱਲ ਬਾਬੂ ਰਜ ਬਲੀ ਜੀ ਨੇ ਲਿਖੀ ਹੈ। ਸਾਨੂੰ ਕਿਰਨ ਸਿੰਘ ਪੱਤੀ ਜੀ ਸਵਾਗਤ, ਸਤਿ ਸ੍ਰੀ ਅਕਾਲ। ਸ਼ੁਕਰੀਆ ਗਿੱਲ ਸਾਹਿਬ ਜੀ, ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਗਿੱਲ ਸਾਹਿਬ। अच्छा जी, फिर ताज पोशी होगी चाचे भतीजे की, तो एक दूजे नूं गुझियां लाईयां, गुझियां गुझू गुझे लाए। वह तो कहिंदा तू 6 वरिया दा सी जद मैं कैप्टन सी, वह कहिंदा मंजा बिस्तरा मैं दिल्ली इत्थे चंडीगढ़ रखूँ, जिहड़ा मर्जी आ जाओ, दिल दा पाप लैके की राजनीति है जिहदे नाल बने ना बंदा उहदे मत्थे नहीं लगता। ये कट्ठे बैठे किहो जी रही ताज पोशी? जी जी गल साहब, देखो जिहड़ा ताज पोशी दा समागम होया, वाकई जिवें तुसीं कहा कि एक दूजे नूं गुझियां जिहड़ियां लाईयां गईयां, तंज कसे गए एक दूजे दे उत्ते, और कट्ठे बैठ के भी एक दूजे नाल अख नख नहीं मिलाई। सब तो पहला पंजाब भवन दे विच कैप्टन अमरिंदर सिंह ने चाह दा सद्दा दित्ता सी, उत्थे भी गल साहब यह होया भी वड्डा कौन, क्योंकि बनदा तां इह सीगा कि सीधा समागम दे विच जाया जांदा, लेकिन उस तो पहला कैप्टन अमरिंदर सिंह ने चाह पार्टी रख ली भी सारे पहला मेरे कोले आउण, तां होया भी उवें सिद्धू पहला कैप्टन अमरिंदर सिंह कोले गया, दुआ सलाम कीती, उस तो बाद जिथे कांग्रेस भवन के समागम सीगा ताजपोशी सी, और उत्थे पहुंचे, और उत्थे पहुंचण समय जिथे नवजोत सिंह सिद्धू नूं कांग्रेस पार्टी का प्रधान बनाया गया, उत्थे 4 कार्यकारी प्रधान कुलजीत सिंह नागरा, संगत सिंह गिलजिया, सुखविंदर सिंह डैणी ते पवन गोयल, उन्हां ने भी रस्मी तौर के उत्ते आपदा उहदा संभालिया। मंच के उत्ते जदों कैप्टन अमरिंदर सिंह नूं बुलाया गया तां कैप्टन अमरिंदर सिंह आए, कैप्टन अमरिंदर सिंह ने आके सीधे तौर के उत्ते कमेंट सब तो पहला यही किया कि 1963 जदों नवजोत का जन्म होया सी उदों फौज भर्ती हुए सी, वो कहिंदे उस तो बाद जाने के मैं संबंधां का जिक्र करदा कि मैं सियासत दे विच आया, तो सीधे तौर के उत्ते सी कि काका तू तां उत्ते बच्चा सी, मैं बार्डरां ते फिरदा सी, उहदा मतलब यह सीगा। तां कुल मिला के तंज आ जिहड़े उह कसदे नजर आए, सुनील जाखड़ की भी वडियाई है जिहड़ी कैप्टन अमरिंदर सिंह ने की। उस तो बाद जदों नवजोत सिंह सिद्धू नूं बुलाया गया तां कैप्टन अमरिंदर सिंह बिल्कुल नाल बैठे सी, उहदे मूंह दी लंघ के बीबी रजिंदर कौर पट्ठल दे पैरीं हत्था जिहड़ा उह लाए, इह भी अपने आप दे विच इक तरीके दे नाल
ਖਜਾਉਣ ਵਾਲੀ ਗੱਲ ਸੀ ਕਿਉਂਕਿ ਬੀਬੀ ਰਜਿੰਦਰ ਕੌਰ ਭੱਠਲ ਪੰਜਾਬ ਦੀ ਸਿਆਸਤ ਤੋਂ ਮਨਫੀ ਹੋ ਚੁੱਕੀ ਆ ਪਿਛਲੇ ਸਮੇਂ ਤੋਂ ਜੀ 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 ਤਾਂ ਉਸ ਨੂੰ ਉਸ ਰੂਪ ਦੇ ਵਿੱਚ ਲਿਆਉਣਾ, ਲਾਲ ਸਿੰਘ ਦਾ ਨਾਲ ਦੀ ਨਾਲ ਸਤਿਕਾਰ ਕਰਨਾ, ਔਰ ਉਸ ਤੋਂ ਬਾਅਦ ਸਟੇਜ ਤੇ ਜਾ ਕੇ ਜਿਸ ਤਰ੍ਹਾਂ ਦੀਆਂ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਕੀਤੀਆਂ, ਕਿ ਸਭ ਤੋਂ ਵੱਡੀ ਗੱਲ ਜਿਹੜੀ ਗਿੱਲ ਸਾਹਿਬ ਮੈਨੂੰ ਲੱਗੀ, 18 ਮਿੰਟ ਬੋਲਿਆ, 10 ਵਾਰ ਆਪਦਾ ਨਾਂ ਲਿਆ, ਮੈਂ ਨਵਜੋਤ ਸਿੰਘ ਸਿੱਧੂ 10 ਵਾਰ 18 ਮਿੰਟਾਂ ਚ 10 ਵਾਰ ਜਿਹੜਾ ਬੰਦਾ ਆਪਦਾ ਨਾਂ ਲੈ ਰਿਹਾ, ਕਿੰਨੀ ਹਉਮੈ, ਕਿੰਨੀ ਉਹਦੇ ਨਾਲ ਕਿਸ ਤਰੀਕੇ ਦੀ ਅੱਗੇ ਜਿਹੜੀ ਉਹਦੀ ਦੇਖ ਰੇਖ ਚ ਪੰਜਾਬ ਚੱਲੂ, ਇੱਕ ਸਵਾਲ ਜ਼ਰੂਰ ਉੱਠਦਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ ਸੀ ਐਮ ਸੰਬੋਧਨ ਕਰਕੇ ਪੰਜਾਬ ਦੇ ਮਸਲਿਆਂ ਦਾ ਜ਼ਿਕਰ ਜ਼ਰੂਰ ਕੀਤਾ ਨਵਜੋਤ ਸਿੰਘ ਸਿੱਧੂ ਨੇ, ਚੰਗੀ ਗੱਲ ਹੈ ਕਿ ਉੱਥੇ ਵੀ ਨੀ ਉਹ ਭੁੱਲਿਆ, ਉੱਥੇ ਵੀ ਉਹਨੇ ਗੱਲ ਕੀਤੀ ਕਿ ਪੰਜਾਬ ਦੇ ਬੇਰੁਜ਼ਗਾਰ ਅਧਿਆਪਕ ਟੈਂਕੀਆਂ ਤੇ ਚੜੇ ਹੋਏ ਨੇ, ETT ਅਧਿਆਪਕਾਂ ਦੀ ਗੱਲ ਕੀਤੀ ਉਹਨੇ, ਡਾਕਟਰਾਂ ਦੀ ਗੱਲ ਕੀਤੀ ਨਵਜੋਤ ਸਿੰਘ ਸਿੱਧੂ ਨੇ, ਬੇਅਦਬੀ ਦੇ ਮਸਲਿਆਂ ਦੀ ਗੱਲ ਕੀਤੀ, ਤਮਾਮ ਮਾਮਲਿਆਂ ਦੀ ਗੱਲ ਕੀਤੀ, ਔਰ ਇਹ ਵੀ ਕਿਹਾ ਕਿ ਮੈਂ ਚੰਡੀਗੜ੍ਹ ਲਿਆ ਕੇ ਜਿਹੜਾ ਬਿਸਤਰਾ ਲਾਊਂਗਾ ਔਰ ਇੱਥੋਂ ਚੱਲੂ। ਲੇਕਿਨ ਜਿਸ ਤਰ੍ਹਾਂ ਦਾ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀ ਗੱਲ ਆ ਜਾਂਦੀ, ਉਹਦੇ ਚੋਂ ਲੱਗਦਾ ਨੀ ਗਾ ਕਿ 6 ਮਹੀਨੇ ਵੀ ਇਸ ਤਰੀਕੇ ਦੇ ਨਾਲ ਲੋਕਾਂ ਦੇ ਮਸਲੇ ਹੱਲ ਕਰ ਪਾਉਣਗੇ। ਉਹਦੇ ਚੋਂ ਇਹੀ ਲੱਗਦਾ ਗਾ ਕਿ ਸਿਰਫ ਤੇ ਸਿਰਫ ਇੱਕ ਕੰਪਰੋਮਾਈਜ਼ ਹੈ ਅੱਗੇ ਵਧਣ ਦਾ। ਜਦੋਂ ਸਤਿ ਸ੍ਰੀ ਅਕਾਲ ਵੀ ਗਿੱਲ ਸਾਹਿਬ ਇਹ ਕਹਿ ਕੇ, ਜਿਵੇਂ ਆਪਣੇ ਪੰਜਾਬ ਚ ਇੱਕ ਕਹਾਵਤ ਹੈ ਗੰਜੀ ਮਾਸੀ ਸਲਾਮ, ਹਨਾ, ਉਹ ਕਹਿੰਦੀ ਸਲਾਮ ਕਾਹਨੂੰ ਬੁਲਾਉਣਾ ਗੰਜ ਪਰਖਦਾ ਟੁੱਟ ਪੈਣਿਆ, ਉਹ ਗੱਲ ਜਦੋਂ ਚੱਲਦੀ ਹੋਵੇ ਇੱਕ ਦੂਜੇ ਨੂੰ ਤਾਂਜੀਆਂ ਕੱਟੀਆਂ ਜਾਂਦੀਆਂ ਹੁਣ, ਤਾਂ ਉਦੋਂ ਲੋਕਾਂ ਦੇ ਮਸਲੇ ਕਿੱਥੇ ਹੱਲ ਹੋਣ ਦੀ ਗੱਲ ਹੁੰਦੀ ਹੈ ਜੀ। ਉਧਰ ਘਰੋਂ ਮੜਾਸੇ ਮਾਰ ਕੇ ਸਵੇਰੇ ਚਾਹ ਕਰੜੀ ਪੀ ਕੇ ਬੱਸਾਂ ਚ ਲੱਦ ਲਏ, ਬੱਸਾਂ ਲਹਾਰੇ ਕੋਲ ਮੋਗੇ ਆਪਸ ਵਿੱਚ ਲੱਗੀਆਂ, ਤੇਜ਼ ਜਾਣ ਦੀ ਕਹਾਣੀ ਤੇ ਬੰਦੇ ਨੁਕਸਾਨ ਗਏ। ਕੀ ਖੱਟਣਾ ਯਾਰ ਅਸੀਂ ਇਹਨਾਂ ਤੋਂ, ਚੰਡੀਗੜ੍ਹ ਵਾਲਿਆਂ ਤੋਂ, ਬੰਦੇ ਮਰ ਗਏ, ਕੀ ਉਹ ਕਿੱਥੇ ਐਕਸੀਡੈਂਟ ਹੋਇਆ? ਜੀ ਜੀ ਗੱਲ ਸਾਹਿਬ, ਮੋਗਾ ਜ਼ਿਲ੍ਹੇ ਦੇ ਵਿੱਚ ਲਹਾਰਾ ਦੇ ਕੋਲ ਐਕਸੀਡੈਂਟ ਹੋਇਆ, 3 ਮੌਕੇ ਦੇ ਉੱਤੇ ਮੌਤਾਂ ਨੇ ਜਿਹੜੀਆਂ ਕਾਂਗਰਸ ਵਰਕਰਾਂ ਦੀਆਂ ਹੋਈਆਂ, ਔਰ ਦਰਜਨ ਤੋਂ ਵੱਧ ਤਾਂ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਹਨਾਂ ਚ ਕੁਛ ਤਾਂ DMC ਦੇ ਵਿੱਚ ਜੇਰੇ ਇਲਾਜ ਨੇ। ਸੋ ਇਹ ਬੜਾ ਗੰਭੀਰ ਮਸਲਾ ਗਾ ਜਿਹੜਾ ਉਹ ਵਾਪਰ ਗਾ, ਜਿਹਨਾਂ ਚ ਕੁਛ ਦੀ ਹਾਲਤ ਆ ਜਿਹੜੀ ਬਹੁਤ ਮਾੜੀ ਬਣੀ ਹੋਈ ਆ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ 3-4 ਜਣੇ, ਤਾਂ ਇਸ ਤਰ੍ਹਾਂ ਦੀ ਸਥਿਤੀ ਆ। ਸੋ ਇਹ ਜਿਹੜਾ ਹਾਦਸਾ ਹੋਇਆ, ਕਿਤੇ ਨਾ ਕਿਤੇ ਇਹੀ ਗੱਲ ਆ ਗਈ ਕਿ ਸਵੇਰੇ ਚੱਲ ਪਏ, ਲੋੜ ਕੀ ਸੀ ਜਾਣ ਦੀ? ਇੱਕ ਬੰਨੇ ਕੋਰੋਨਾ ਵਾਇਰਸ ਦੀ ਮਹਾਮਾਰੀ ਦੇ ਚੱਲਦਿਆਂ ਲੋਕਾਂ ਨੂੰ ਨਸੀਹਤਾਂ ਦੇ ਰਹੇ ਨੇ ਕਿ ਧਾਰਾ 144 ਲੱਗੀ ਹੋਈ ਆ, ਜੇ ਬੇਰੁਜ਼ਗਾਰ ਇਕੱਠੇ ਹੁੰਦੇ ਨੇ ਉਹਨਾਂ ਨੂੰ ਇਹਨਾਂ ਦੀ ਸਰਕਾਰ ਡਾਂਗਾਂ ਨਾਲ ਨਵਾਜਦੀ ਹੈ, ਤੇ ਦੂਜੇ ਬੰਨੇ ਇਸ ਤਰੀਕੇ ਨਾਲ ਬੱਸਾਂ ਭਰ ਕੇ ਲਿਜਾਣੀਆਂ ਕੁਲਵੀਰ ਜੀਰੇ ਦੇ ਵੱਲੋਂ, ਔਰ ਵੱਡੀ ਗੱਲ ਗਿੱਲ ਸਾਹਿਬ ਇਹ ਲੱਗੀ ਕਿ ਉੱਥੇ ਜ਼ਿਕਰ ਤੱਕ ਨੀ ਉਸ ਰੂਪ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀ ਦੇਣੀ ਬਣਦੀ ਸੀ ਉਹਨਾਂ ਲੋਕਾਂ ਨੂੰ ਜਿਹੜੇ ਕਾਂਗਰਸੀ ਵਰਕਰਾਂ ਦੀ ਮੌਤ ਹੋਈ, ਔਰ ਉੱਥੇ ਕੋਈ ਉਸ ਰੂਪ ਦੀ ਗੱਲ ਨਹੀਂ ਕੀਤੀ ਗਈ। ਤੇ ਜੇ ਕੀ ਇਸ ਰੂਪ ਦੀ ਸਥਿਤੀ ਵਾਪਰੀ ਸੀ ਤਾਂ ਇਹਨੂੰ ਪੋਸਟਪੋਨ ਵੀ ਕੀਤਾ ਜਾ ਸਕਦਾ ਸੀ, ਘੱਟੋ ਘੱਟ ਇਹ ਵੀ ਕਿਹਾ ਜਾ ਸਕਦਾ ਸੀ ਕਿ ਭਾਈ ਇਹ ਮੰਦਭਾਗੀ ਘਟਨਾ ਵਾਪਰੀ ਹੈ, ਇਸ ਕਰਕੇ ਅਸੀਂ ਇਹਨੂੰ ਸੀਮਿਤ ਕਰ ਰਹੇ ਹਾਂ, ਸਮਾਗਮ ਨੂੰ ਉੱਥੋਂ ਸੀਮਿਤ ਕੀਤਾ ਜਾਂਦਾ। ਹਾਲਾਂਕਿ ਨਵਜੋਤ ਸਿੰਘ ਸਿੱਧੂ ਬਾਅਦ ਚ DMC ਗਏ ਵੀ ਨੇ ਪਤਾ ਲੈਣ, ਪੰਜਾਬੀ ਫਿਲਮ ਅਦਾਕਾਰ ਹੈ ਸੋਨੂ ਸੂਦ ਕੋਵਿਡ ਦੇ ਦੌਰਾਨ ਬਹੁਤ ਫੇਮਸ ਹੋਇਆ, ਉਹ ਵੀ ਪਹੁੰਚਿਆ ਜ਼ਖਮੀਆਂ ਦਾ ਪਤਾ ਲੈਣ ਮੋਗਾ ਦੇ ਵਿੱਚ। ਸੋ ਇਹ ਗੱਲ ਜ਼ਰੂਰ ਹੋਈ ਹੈ। ਲੇਕਿਨ ਗਿੱਲ ਸਾਹਿਬ ਇੱਕ ਇਹ ਵੀ ਘਟਨਾ ਵਾਪਰੀ ਕਿ ਕਈ ਥਾਵਾਂ ਤੇ, ਕਿਉਂਕਿ ਜਦੋਂ ਬੱਸਾਂ ਜਾਂਦੀਆਂ ਸੀਗੀਆਂ ਕਾਂਗਰਸ ਦੇ ਸਮਾਗਮਾਂ ਚੋਂ ਲੰਘਣੀਆਂ ਤਾਂ ਟੋਲ ਪਲਾਜ਼ਿਆਂ ਤੋਂ ਦੀ ਮੇਨ ਰੋਡ ਤੋਂ ਸੀ, ਉੱਥੇ ਕਿਸਾਨਾਂ ਦੇ ਧਰਨੇ ਚੱਲ ਰਹੇ ਸੀ, ਉਹਨਾਂ ਨੇ ਜਿਵੇਂ ਚੌਂਕੀ ਮਾਨ ਜਗਰਾਵਾਂ ਦੇ ਨੇੜੇ ਉੱਥੇ ਘੇਰ ਲਈਆਂ ਗੱਡੀਆਂ, ਈਵਨ MLA ਦੀ ਗੱਡੀ ਵੀ ਘੇਰ ਲਈ। ਉਹ ਕਹਿੰਦੇ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਇੱਕ ਬੰਨੇ ਅੰਦੋਲਨ ਚੱਲ ਰਿਹਾ ਗਾ, ਦੂਜੇ ਬੰਨੇ ਤੁਸੀਂ ਗੱਡੀਆਂ ਭਰ ਕੇ ਤੁਰ ਪਏ ਕਾਂਗਰਸ ਦੇ ਝੰਡੇ ਲੈ ਕੇ, ਅਸੀਂ ਕਾਲੀਆਂ ਝੰਡੀਆਂ ਲੈ ਕੇ ਲੀਡਰਾਂ ਨੂੰ ਵੰਡ ਨਹੀਂ ਦਿੰਦੇ ਪਿੰਡਾਂ 'ਚ, ਤੁਸੀਂ ਲੀਡਰਾਂ ਦੇ ਸਮਾਗਮਾਂ 'ਚ ਜਾ ਰਹੇ ਹੋ, ਆਪਾਂ ਤਾਂ ਖੇਤੀ ਕਾਨੂੰਨਾਂ ਦੀ ਲੜਾਈ ਲੜ ਰਹੇ ਹਾਂ, ਔਰ ਤੁਸੀਂ ਬੱਸਾਂ ਭਰ ਕੇ ਉੱਧਰ ਨੂੰ ਜਾ ਰਹੇ ਹੋ, ਤਣਾ ਤਣੀ ਦਾ ਮਾਹੌਲ ਵੀ ਹੋਇਆ ਕਈ ਟੋਲ ਪਲਾਜ਼ਿਆਂ ਦੇ ਉੱਤੇ, ਇਸ ਤਰ੍ਹਾਂ ਦੀ ਸਥਿਤੀ ਆ ਜਿਹੜੀ ਉਹ ਬਣੀ ਆ ਜੀ। ਹੁਣ ਅਫਸੋਸ ਦੀਆਂ ਫੋਟੋਆਂ ਲਈ ਮਸ਼ਹੂਰ ਨੇ MLA, ਹੁਣ ਇਹ ਜਿਹੜੇ ਬੰਦੇ ਨੁਕਸਾਨੇ ਗਏ ਉੱਥੇ ਜਾ ਕੇ ਇਹ MLA ਫੋਟੋਆਂ ਖਿਚਾਉਣਗੇ, ਉਹਨਾਂ ਦੇ ਜਦ ਬੈਠਣਗੇ ਜਾ ਕੇ ਦੋਲਿਆਂ 'ਤੇ। ਸਨਮਕਿੰਦ ਸਿੰਘ ਪੱਤੀ ਪੰਜਾਬ ਤੋਂ ਗੱਲਬਾਤ ਕਰ ਰਹੇ ਨੇ। ਅੱਛਾ ਪੱਤੀ ਸਾਹਿਬ, ਸਿਮਰਜੀਤ ਬੈਂਸ ਦੀਆਂ ਮੁਸ਼ਕਲਾਂ ਵੱਧਦੀਆਂ ਜਾਂਦੀਆਂ ਨੇ, ਮੈਨੂੰ ਲੱਗਦਾ ਕਿ ਰਾਹ ਜਿਹੜਾ ਭਵਿੱਖ ਹੈ ਉਹ ਬਾਹਲਾ ਚੰਗਾ ਨਹੀਂ। ਹਾਈ ਕੋਰਟ ਨੇ ਪਟੀਸ਼ਨ ਖਾਰਜ ਕਰਤੀ ਜੀ? ਜੀ ਜੀ ਗਿੱਲ ਸਾਹਿਬ, ਹਾਈ ਕੋਰਟ ਨੇ ਸਿਮਰਜੀਤ ਬੈਂਸ ਦੀ ਪਟੀਸ਼ਨ ਹੈ ਜਿਹੜੀ ਉਹ ਖਾਰਜ ਕਰ ਦਿੱਤੀ। ਦਰਅਸਲ ਸਿਮਰਜੀਤ ਬੈਂਸ ਦੇ ਖਿਲਾਫ ਲਗਭਗ 7 ਮਹੀਨੇ ਪਹਿਲਾਂ ਇੱਕ ਔਰਤ ਨੇ ਰੇਪ ਦੇ ਦੋਸ਼ ਨੇ ਜਿਹੜੇ ਉਹ ਲਾਏ ਸੀਗੇ, ਬਲਾਤਕਾਰ ਦੇ ਸ਼ਿਕਾਇਤ ਕੀਤੀ ਸੀ, ਕੇਸ ਦਰਜ ਨਹੀਂ ਸੀ ਹੋਇਆ, ਔਰਤ ਦੇ ਵੱਲੋਂ ਅਦਾਲਤ ਦਾ ਰੁੱਖ ਕੀਤਾ ਗਿਆ ਸੀ, ਜਿਸ ਤੇ ਚੱਲਦਿਆਂ ਜ਼ਿਲ੍ਹਾ ਅਦਾਲਤ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਸੀ ਪੁਲਿਸ ਨੂੰ ਕਿ ਸਿਮਰਜੀਤ ਬੈਂਸ ਦੇ ਖਿਲਾਫ਼ FIR ਦਰਜ ਕੀਤੀ ਜਾਵੇ।
ਪਹਿਲਾਂ ਤਾਂ ਪੁਲਿਸ ਨੇ FIR ਨਹੀਂ ਸੀ ਦਰਜ ਕੀਤੀ ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲਿਆਂ ਨੇ ਰੋਸ ਮੁਜ਼ਾਹਰੇ ਕੀਤੇ ਉਹਨਾਂ ਨੇ ਕਿਹਾ ਕਿ ਭਾਰਤ ਭੂਸ਼ਣ ਆਸ਼ੂ ਆ ਜਿਹੜਾ ਉਹ ਸਿਮਰਜੀਤ ਬੈਂਸ ਨੂੰ ਬਚਾ ਰਿਹਾ ਉਹਨਾਂ ਨੇ ਕਿਹਾ ਕਾਂਗਰਸ ਸਰਕਾਰ ਦਾ ਹੱਥ ਹੈ ਇਹਦੇ ਤੇ ਉਸ ਤੋਂ ਬਾਅਦ ਅਦਾਲਤ ਨੇ ਟਾਈਮ ਬਾਉਂਡ ਕੀਤਾ ਤਾਂ ਜਾ ਕੇ ਸਿਮਰਜੀਤ ਬੈਂਸ ਤੇ FIR ਹੋਈ ਫਿਰ ਸਿਮਰਜੀਤ ਬੈਂਸ ਇਸ ਮਸਲੇ ਨੂੰ ਲੈ ਕੇ ਹਾਈਕੋਰਟ ਚਲਿਆ ਗਿਆ ਹਾਈਕੋਰਟ ਦੇ ਵਿੱਚ ਇਹ ਫੈਸਲਾ ਪਿਛਲੇ ਇੱਕ ਹਫ਼ਤੇ ਤੋਂ ਸੁਰੱਖਿਅਤ ਪਿਆ ਸੀ ਤਾਂ ਅੱਜ ਹਾਈਕੋਰਟ ਨੇ ਇਸ ਵਿਸ਼ੇ ਦੇ ਉੱਤੇ ਇਹਦੀ ਪਟੀਸ਼ਨ ਜਿਹੜੀ ਪਾਈ ਸੀ ਉਹ ਖਾਰਜ ਕਰ ਦਿੱਤੀ ਜਾਨੀ ਕਿ ਸਿਮਰਜੀਤ ਬੈਂਸ ਨੂੰ ਕੋਈ ਰਾਹਤ ਨਹੀਂ ਮਿਲੀ ਹਾਈਕੋਰਟ ਤੋਂ ਕੇਸ ਇਹਦੇ ਤੇ ਦਰਜ ਹੋਇਆ ਹੋਇਆ ਬਲਾਤਕਾਰ ਦਾ ਇਕੱਲੇ ਇਹਦੇ ਤੇ ਨਹੀਂ ਦਰਜ ਹੋਇਆ ਇਹਦੇ ਭਰਾ ਭਰਜਾਈ ਸਮੇਤ 7 ਜਣਿਆਂ ਦੇ ਉੱਤੇ FIR ਜਿਹੜੀ ਉਹ ਹੋਈ ਹੋਈ ਆ ਜਿਹਦੇ ਕਰਕੇ ਇਹਦੀਆਂ ਮੁਸ਼ਕਲਾਂ ਵਾਕਈ ਵਧੀਆਂ ਹੋਈਆਂ ਕਿਸੇ ਸਮੇਂ ਵੀ ਅਰੈਸਟ ਹੋ ਸਕਦਾ ਗਾ ਜਾਂ ਫਿਰ ਗਿੱਲ ਸਾਹਿਬ ਇਹ ਵਾਕਈ ਗੱਲ ਲੱਗਦੀ ਹੈਗੀ ਕਿ ਜਿਸ ਤਰੀਕੇ ਦੀ ਇਸ ਵਿਸ਼ੇ ਦੇ ਵਿੱਚ ਪੁਲਿਸ ਦੇ ਵੱਲੋਂ ਰਿਲੈਕਸੇਸ਼ਨ ਦਿਖਾਈ ਜਾ ਰਹੀ ਹੈ ਨਹੀਂ ਤਾਂ ਵਿਰੋਧੀ ਧਿਰ ਦਾ ਬੰਦਾ ਹੋਵੇ ਬਲਾਤਕਾਰ ਦਾ ਕੇਸ ਦਰਜ ਹੋਵੇ ਤੇ ਪੁਲਿਸ ਉਹਨੂੰ ਅਰੈਸਟ ਨਾ ਕਰੇ ਇਹ ਹੁੰਦਾ ਨਹੀਂ ਹੁੰਦਾ ਆਮ ਨਾਰਮਲ ਤਰੀਕੇ ਦੇ ਨਾਲ ਸੋ ਲੱਗਦਾ ਇਹਦੇ 'ਚ ਇਹੀ ਹੈਗਾ ਕਿ ਕਿਤੇ ਨਾ ਕਿਤੇ ਸਰਪ੍ਰਸਤੀ ਸਰਕਾਰ ਦੀ ਆ ਜਿਹੜੀ ਉਹ ਬੈਂਸ ਦੇ ਉੱਤੇ ਨਜ਼ਰ ਆ ਰਹੀ ਆ ਉਂਝ ਸਰਕਾਰ ਵੀ ਬਹੁਤਾ ਸਮਾਂ ਉਹਨੂੰ ਟਾਲ ਨਹੀਂ ਸਕਦੀ ਤਾਂ ਇਸ ਕਰਕੇ ਅਰੈਸਟ ਹੋ ਸਕਦੀ ਹੈ ਇਹਦੀ ਤੇ ਸਮੱਸਿਆਵਾਂ ਵੱਧ ਸਕਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਹਾਈਕੋਰਟ ਦੇ ਵਿੱਚੋਂ ਹੀ ਇਹਨੂੰ ਰਾਹਤ ਮਿਲਣ ਦੀ ਉਮੀਦ ਸੀ ਜੀ ਅੱਛਾ ਮੀਨਾਕਸ਼ੀ ਲੇਖੀ ਕੀ ਕਹਿੰਦੀ ਫਿਰ ਬਈ ਦੇਖੋ ਬਈ ਗਲਤੀ ਲੋਕਾਂ ਦੇ ਦਬਾਅ ਕਰਕੇ ਵਾਕਈ ਜੀ ਗੱਲ ਸਾਹਿਬ ਲੋਕਾਂ ਦਾ ਦਬਾਅ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦਬਾਅ ਪਿਆ ਹੋਏ ਤੁਸੀਂ ਮੋਵਾਲੀ ਕਿਵੇਂ ਕਹਿੰਦੇ ਹੋ ਤਨਦਾਤਾ ਨੇ ਉਹਨਾਂ ਨੇ ਤਾਂ ਅਨਾਜ ਦੇ ਭੰਡਾਰ ਭਰੇ ਨੇ ਚੌਂ ਪਾਸਿਆਂ ਤੋਂ ਇਹ ਗੱਲ ਹੋਈ ਵੀ ਉਹ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਕਰਕੇ ਪੂਰੀ ਦੁਨੀਆ ਨੂੰ ਜਗਾ ਰਹੇ ਨੇ ਇੰਗਲੈਂਡ ਦੀ ਸੰਸਦ 'ਚ ਚਰਚਾ ਹੋਈ ਆ ਇਸ ਵਿਸ਼ੇ ਦੀ ਔਰ ਯੂਰਪ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ ਨਿਊਜ਼ੀਲੈਂਡ ਦੇ ਕਿਸਾਨ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿਤਰਿਆ ਇਹ ਭਾਰਤ ਵਾਲਿਆਂ ਤੋਂ ਸਿੱਖ ਕੇ ਪੰਜਾਬ ਵਾਲਿਆਂ ਤੋਂ ਸਿੱਖ ਕੇ ਤੁਸੀਂ ਇਹਨਾਂ ਨੂੰ ਮੋਵਾਲੀ ਕਹਿ ਰਹੇ ਹੋ ਤਾਂ ਜਦੋਂ ਇਹ ਚੌਂ ਪਾਸਿਆਂ ਤੋਂ ਨਿਖੇਧੀ ਉਹਨੂੰ ਮਾਫ਼ੀ ਮੰਗਣੀ ਪਈ ਉਹਨੇ ਕਿਹਾ ਕਿ ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਆ ਮੈਂ ਮਾਫ਼ੀ ਮੰਗਦੀ ਨਾਲ ਸਪਸ਼ਟੀਕਰਨ ਵੀ ਦਿੰਦੀ ਸੀ ਕਿ ਮੀਡੀਆ ਨੇ ਮੇਰੀ ਗੱਲ ਨੂੰ ਤਰੋੜਿਆ ਮਰੋੜਿਆ ਲੇਕਿਨ ਹਕੀਕਤ ਇਹ ਆ ਕਿ ਉਹਨੂੰ ਮਾਫ਼ੀ ਮੰਗਣੀ ਪਈ ਇਹ ਲੋਕਾਂ ਦੇ ਸੰਘਰਸ਼ ਦੀ ਜਿੱਤ ਆ ਉਂਝ ਪਹਿਲੀ ਵਾਰ ਨਹੀਂ ਕਿ ਨਰਿੰਦਰ ਮੋਦੀ ਹੋਰਾਂ ਦਾ ਕੋਈ ਮੰਤਰੀ ਇਸ ਤਰੀਕੇ ਨਾਲ ਬੋਲਿਆ ਹੋਵੇ ਪਹਿਲਾਂ ਵੀ ਇਹਨਾਂ ਦੇ ਮੰਤਰੀ ਕਿਸਾਨਾਂ ਦੇ ਬਾਰੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਨੇ ਜਿਹੜੀਆਂ ਇਸ ਰੂਪ ਦੀਆਂ ਕਰਦੇ ਰਹੇ ਨੇ ਜੀ ਅੱਛਾ ਜੀ ਜਸਦਾਰ ਧਿਆਨ ਸਿੰਘ ਮੰਡ ਜਿਹਨਾਂ ਨੂੰ ਸਰਬੱਤ ਖਾਲਸੇ 'ਚ ਚੱਬੇ ਵਾਲੇ 'ਚ ਬਣਾਇਆ ਗਿਆ ਉਹਨਾਂ ਨੇ ਕਿਹਨੂੰ ਤਲਬ ਕਰ ਲਿਆ ਜੀ ਅਕਾਲ ਤਖਤ ਸਾਹਿਬ 'ਤੇ ਜੀ ਜੀ ਗੱਲ ਸਾਹਿਬ ਦੇਖੋ ਸਰਬੱਤ ਖਾਲਸਾ ਦੇ ਵੱਲੋਂ ਥਾਪੇ ਜਸੇਦਾਰ ਧਿਆਨ ਸਿੰਘ ਮੰਡ ਹੋਰਾਂ ਨੇ ਦੋ ਤਾਂ ਮੰਤਰੀਆਂ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦਿਆਂ ਨੂੰ ਤੇ 3 MLA ਨੂੰ ਤਲਬ ਕੀਤਾ ਦਰਅਸਲ ਹੋਇਆ ਇਹ ਸੀਗਾ ਕਿ ਜਦੋਂ ਬਰਗਾੜੀ ਮੋਰਚਾ ਲੱਗਿਆ ਹੋਇਆ ਸੀ ਤਾਂ ਬਰਗਾੜੀ ਮੋਰਚਾ ਖਤਮ ਕਰਾਉਣ ਦੇ ਲਈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨਾਲ ਇਹਨਾਂ ਦੀ ਗੱਲ ਚੱਲੀ ਸੀ ਕਪਤਾਨ ਸਾਹਿਬ ਨੇ ਦੋ ਮੰਤਰੀ ਭੇਜੇ ਸੀ ਔਰ ਦੋਨੇ ਕੈਪਟਨ ਅਮਰਿੰਦਰ ਦੇ ਬਹੁਤ ਨੇੜੇ ਸੀ ਸੁਖਜਿੰਦਰ ਸਿੰਘ ਰੰਧਾਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਉਹਨਾਂ ਨੇ ਜਾ ਕੇ ਉੱਥੇ ਵਿਸ਼ਵਾਸ ਦਵਾਇਆ ਸੀ ਕਿ ਤੁਸੀਂ ਮੋਰਚਾ ਖਤਮ ਕਰ ਦਿਓ ਸਰਕਾਰ ਇਨਸਾਫ਼ ਦਿਓ ਉਸ ਤੋਂ ਬਾਅਦ ਇਨਸਾਫ਼ ਮਿਲਿਆ ਨੀ 6 ਮਹੀਨੇ ਰਹਿ ਗਏ ਸਰਕਾਰ ਦੇ ਜਾਣ ਚ ਜੀ ਤਾਂ ਹੁਣ ਸਥਿਤੀ ਤਾਂ ਇੱਥੋਂ ਤੱਕ ਜਾਵੜੀ ਕਿ ਇਸੇ ਕਾਰਨ ਕਰਕੇ ਦੋਨੇ ਮੰਤਰੀ ਕੈਪਟਨ ਤੋਂ ਟੁੱਟੇ ਨੇ ਸ਼ਾਇਦ ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਜੇ ਕਿਸੇ ਬੰਦੇ ਦਾ ਅੱਜ ਨਾਂ ਲਿਆ ਸੀ ਤਾਂ ਉਹ ਸੁੱਖੀ ਰੰਧਾਵਾ ਦਾ ਨਾਂ ਲਿਆ ਸੀ ਸ਼ਾਇਦ ਇਹੀ ਕਾਰਨ ਹੈਗਾ ਕਿ ਨਵਜੋਤ ਸਿੰਘ ਸਿੱਧੂ ਦੀ ਪ੍ਰਧਾਨਗੀ ਦਾ ਮੁੱਢ ਵੱਢਿਆ ਇਸੇ ਮਸਲੇ ਨੇ ਕਿ ਉਹ ਇਨਸਾਫ਼ ਮਿਲਿਆ ਨੀ ਦੋਨੇ ਮੰਤਰੀਆਂ ਨੂੰ ਲੱਗਿਆ ਸੀ ਕੀ ਮੂੰਹ ਦਿਖਾਵਾਂਗੇ ਉਹ ਕੈਪਟਨ ਅਮਰਿੰਦਰ ਦੇ ਖਿਲਾਫ਼ ਹੋਏ ਤਾਂ ਹੁਣ ਜਥੇਦਾਰ ਧਿਆਨ ਸਿੰਘ ਜੀ ਮੰਡ ਹੋਰਾਂ ਨੇ ਇਹਨਾਂ ਨੂੰ ਬੁਲਾਇਆ ਗਾ ਤਲਬ ਕੀਤਾ 2 ਅਗਸਤ ਨੂੰ ਕਿ ਭਾਈ ਤੁਸੀਂ ਵਾਅਦਾ ਕਰਕੇ ਗਏ ਸੀ ਉਹਦਾ ਕੀ ਬਣਿਆ ਤਾਂ ਹੁਣ ਦੋਨੇ ਮੰਤਰੀਆਂ ਨੂੰ ਸੁਖਜਿੰਦਰ ਸਿੰਘ ਰੰਧਾਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ 3 MLA 1 MLA ਹਰਮਿੰਦਰ ਸਿੰਘ ਗਿੱਲ ਕੁਲਵੀਰ ਸਿੰਘ ਜੀਰਾ ਕੁਸ਼ਲਦੀਪ ਸਿੰਘ ਢਿੱਲੋਂ ਇਹ 3 MLA ਨੂੰ ਬੁਲਾਇਆ ਜੀ ਅਖੀਰ 'ਚ ਓਲੰਪਿਕ ਦੇ ਬਾਰੇ ਦੱਸੋ ਜੀ ਕਿੰਨੇ ਕੁ ਐਥਲੀਟ ਆਏ ਨੇ ਭਾਰਤ ਤੋਂ ਜੀ ਜੀ ਗਿੱਲ ਸਾਹਿਬ ਭਾਰਤ ਇਸ ਵਾਰ ਜਿਹੜਾ ਓਲੰਪਿਕ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਜੀ 85 ਖੇਡਾਂ 'ਚ 120 ਖਿਡਾਰੀ ਪਾਰਟੀਸਪੇਟ ਕਰ ਰਹੇ ਨੇ ਔਰ ਭਾਰਤ ਦੇ ਵਿੱਚੋਂ ਜਿਹੜੀ ਅੱਜ ਦਲ ਦੀ ਅਗਵਾਈ ਕੀਤੀ ਉਹ 2 ਜਣਿਆਂ ਨੇ ਕੀਤੀ ਪੰਜਾਬ ਦੇ ਲਈ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ 2 ਖਿਡਾਰੀਆਂ ਦੇ ਵਿੱਚ ਇੱਕ ਪੰਜਾਬ ਦਾ ਮੁੰਡਾ ਹਾਕੀ ਦਾ ਕਪਤਾਨ ਮਨਪ੍ਰੀਤ ਸਿੰਘ ਦੁਆਬੇ ਦਾ ਤੇ ਦੂਜੀ ਕੁੜੀ ਮੁੱਕੇਬਾਜ਼ ਮੈਰੀ ਕੌਮ ਉਹ ਵੀ ਕੁੜੀ ਬਹੁਤ ਮਿਹਨਤੀ ਆ ਦੋਨਾਂ ਨੇ ਭਾਰਤੀ ਦਲ ਦੀ ਅਗਵਾਈ ਕੀਤੀ ਔਰ ਜਿਹੜੀ ਭਾਰਤ ਨੂੰ ਆਸ ਵੀ ਆ ਉਹ ਨਿਸ਼ਾਨੇਬਾਜ਼ੀ ਕੁਸ਼ਤੀ ਬਾਕਸਿੰਗ ਤੀਰਅੰਦਾਜ਼ੀ ਤੇ ਬੈਡਮਿੰਟਨ ਦੇ ਮੈਡਲਾਂ ਦੇ ਵਿੱਚ ਉਮੀਦ ਹੈ ਇਸ ਤੋਂ ਇਲਾਵਾ ਹਾਕੀ ਦੇ ਵਿੱਚ ਭਾਰਤੀ ਟੀਮ ਆ ਜਿਹੜੀ ਉਹ ਚੰਗਾ ਮਾਰਕਾ ਮਾਰ ਸਕਦੀ ਆ ਇਹ ਲੱਗਦਾ ਹੈਗਾ ਜੀ ਗੱਲ ਸਾਹਿਬ ਸੋਮਵਾਰ ਨੂੰ ਕਰਦੇ ਹਾਂ ਜੀ ਦਰਸ਼ਨ ਫਿਰ 9:15 ਫਿਰ ਚੜ੍ਹਦੀ ਕਲਾ ਸ਼ੁਕਰੀਆ ਗੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਮੈਂ ਕਿਹਾ ਫਰਾਡਾ ਅੱਜ ਇਹ ਤਾਂ ਕੰਮ ਚੱਲਦਾ ਹੀ ਰਹਿਣਾ
ਤੇ ਖਬਰਾਂ ਖੁਬਰਾਂ ਵੀ ਸੁਣਾਉਂਦੇ ਰਹਿਣਾ ਤੁਹਾਨੂੰ, ਤੇ ਥੋੜ੍ਹਾ ਜਿਹਾ ਰੇਮ ਰੱਖਣ ਦਾ ਮਨ ਹੈ। ਅੱਛਾ, ਓਲੰਪਿਕਸ ਤਾਂ ਖੈਰ ਸ਼ੁਰੂ ਹੋ ਗਈਆਂ, ਤੁਸੀਂ ਸੁਣ ਕੇ ਹਟੇ ਹੋ, ਉਹੋ ਜਿਹਾ ਆਨੰਦ ਤਾਂ ਹੈ ਨਹੀਂ। ਪਰ ਸਾਡੇ ਲਈ ਵੱਡੀ ਕਹਾਣੀ ਇਹ ਹੈ ਵੀ ਅਮਰ ਢੇਸੀ ਘੁਲਣ ਗਿਆ ਹੋਇਆ, ਅਤੇ ਜਿਸ ਦਿਨ ਉਹਨੇ ਘੁਲਣਾ ਉਸ ਦਿਨ ਤੁਹਾਨੂੰ ਫਿਰ ਮੈਂ ਦੱਸਾਂਗਾ, ਫਿਰ ਵੇਖਾਂਗੇ ਵੀ ਕੀ ਗੱਲ ਬਣਦੀ ਹੈ। ਖਬਰਾਂ ਦੇ ਵਿੱਚ ਤਾਲਿਬਾਨ ਵੱਲੋਂ ਅਫਗਾਨਿਸਤਾਨ ਦੇ ਵਿੱਚ ਜਿਹੜਾ ਉਹ ਬਹੁਤ ਤੇਜ਼ੀ ਦੇ ਨਾਲ ਜਿਹੜਾ ਉਹ ਕੰਟਰੋਲ ਕੀਤਾ ਜਾ ਰਿਹਾ, ਪਰ ਉਹਦੇ 'ਚ ਵੱਡੀ ਗੱਲ ਇਹ ਹੈ ਕਿ ਜਿੱਧਰ ਨੂੰ ਉਹ ਜਾਂਦੇ ਆ, ਹਰਾਤ ਸੂਬੇ ਵਾਲੇ ਪਾਸੇ ਨੂੰ ਹੁਣ ਗਏ ਆ, ਹਰਾਤ ਦੇ ਵਿੱਚ ਅਸਲ ਜਿਹੜਾ ਹੁਣ ਰਾਸ਼ਟਰਪਤੀ ਹੈ ਅਸ਼ਰਫ ਗਾਨੀ, ਉਹ ਮੁੜਨ ਵਾਲਿਆਂ ਦੇ ਵਿੱਚ ਹੈ ਨਹੀਂ, ਉਹ ਵੀ ਅੰਤ ਮਾੜਾ ਹੋਣਾ ਤੁਹਾਡੇ ਸਾਹਮਣੇ ਆ। ਦੇਖਿਓ ਇਹ ਉਹ ਲੜਾਈ ਵਾਲੀ ਜਿਹੜੀ ਕਹਾਣੀ ਹੈ ਉਹਨੂੰ ਰਿਲਕਟੈਂਟ ਨਹੀਂ ਹੈ, ਪਰ ਸਿਵਲ ਵਾਰ ਜੇ ਦੇਸ਼ 'ਚ ਸ਼ੁਰੂ ਹੋ ਗਈ, ਏਰੀਏ ਨੇ ਵੱਡੇ ਵੱਡੇ ਜ਼ਮੀਂਦਾਰਾਂ ਦੇ ਵਾਰਡ ਲਾਰਡਸ ਜਿਨ੍ਹਾਂ ਨੂੰ ਕਿਹਾ ਜਾਂਦਾ, ਜਾਂ ਜ਼ਮੀਨਾਂ ਵਾਲੇ ਵੀ ਨੇ, ਅਤੇ ਲੜਾਈਆਂ ਵਾਲਿਆਂ ਦੇ ਵੀ ਗਰੋਹ ਨੇ, ਆਪਣੇ ਆਪਣੇ ਗਰੁੱਪ ਨੇ। ਅਤੇ ਹੁਣ ਹਰਾਤ ਦੇ ਵਿੱਚ ਸੋਮਵਾਰ ਨੂੰ ਗਾਨੀ ਜਾ ਕੇ ਆਇਆ, ਅਤੇ ਗਿਆ ਕਿਉਂ, ਉਸ ਏਰੀਏ ਨੂੰ ਉਹ ਕੰਟਰੋਲ ਕਰਨਾ ਚਾਹੁੰਦਾ, ਅਤੇ ਉੱਥੇ ਹੀ ਉਸਨੇ ਈਦ ਦੀ ਜਿਹੜੀ ਨਮਾਜ਼ ਪੜ੍ਹੀ ਹੈ। ਸੋ ਸੁੱਖ ਰਹੇ, ਇੱਕ ਫੋਟੋ ਹੈ, ਜਿਵੇਂ ਬੁੜੀਆਂ ਪਾਥੀਆਂ ਨਹੀਂ ਪੱਥਦੀਆਂ ਹੁੰਦੀਆਂ ਪੈਰੀ ਭਰ ਬਹਿ ਕੇ, LMG ਜੋੜੀ ਬੈਠਾ, ਮੂੰਹ ਢੱਕੀ ਬੈਠਾ, ਮੋਢੇ 'ਤੇ ਸ਼ੌ ਲੰਘੂ ਉਹਦੀ ਚੇਨ ਚਾੜੀ ਹੋਈ ਆ ਬੁਲਟਸ ਦੀ, ਅਤੇ ਆਪ ਸੜਕ 'ਤੇ ਬੈਠਾ ਅਤੇ ਕਰਬ ਦੇ ਉੱਪਰ ਗੱਡੀ ਬੈਠਾ ਅਤੇ ਝਾਕਦਾ ਬਾਹਰ ਨੂੰ। ਦੱਸ, ਉਹ ਕਹਿੰਦੇ ਇਹ ਕੀ ਕਰਦੇ ਨੇ, ਉਹ ਕਹਿੰਦੇ ਇਹਨਾਂ ਨੂੰ ਸਿਰਫ ਲੜਨ ਤੋਂ ਬਿਨਾਂ ਦੂਜੀ ਚੀਜ਼ ਆਉਂਦੀ ਓ ਨਹੀਂ ਕੋਈ। ਦੱਸੋ, ਇਹ ਵੀ ਇੱਕ ਪ੍ਰੋਫੈਸ਼ਨ ਹੈ। ਚਲੋ, ਗੱਲਾਂ ਦੂਸਰੀਆਂ ਹੁਣ ਕਰਦੇ ਹਾਂ ਆਪਣੇ ਨਾਲ ਸ਼ੁਕਲਾ ਜੀ ਨੇ ਮਦਰ ਇੰਡੀਆ ਤੋਂ। ਸ਼ੁਕਲਾ ਜੀ, ਸਵਾਗਤ, ਸਤਿ ਸ੍ਰੀ ਅਕਾਲ। ਹਾਂਜੀ ਭਾਅ ਜੀ, ਤੁਹਾਨੂੰ ਤੇ ਪ੍ਰੋਗਰਾਮ ਸੁਣਨ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸ਼ੁਕਲਾ ਜੀ, ਸ਼ੁੱਕਰਵਾਰ ਕਿਵੇਂ ਹੈ? ਸ਼ੁੱਕਰਵਾਰ ਬਹੁਤ ਵਧੀਆ ਜੀ, ਹਮੇਸ਼ਾ ਹੀ ਰੋਜ਼ ਹੀ ਵਧੀਆ ਦਿਨ ਆ, ਸ਼ੁੱਕਰਵਾਰ ਸਾਰੇ ਦਿਨ ਵਧੀਆ ਹੈਗਾ। ਅੱਜ ਤਾਂ ਬਿਲਕੁਲ ਵੀਕਐਂਡ ਦੀ ਤਿਆਰੀ ਹੋ ਜਾਂਦੀ ਹੈਗੀ ਆ, ਨਾਲੇ ਲੌਂਗ ਵੀਕਐਂਡ ਵੀ ਆ ਰਿਹਾ ਹੈਗਾ, ਔਰ ਪਲੱਸ ਅਸੀਂ ਹੁਣ ਆਪਣਾ ਸਟੋਰ ਵੀ ਬੜਾ ਕਰ ਦਿੱਤਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਭੈਣ ਭਰਾ ਸਟੋਰ ਦੇ ਉੱਤੇ ਆਉਣ ਔਰ ਦੇਖਣ, ਸਾਡੀ ਸਾਰੀ ਡਿਸਪਲੇ ਪ੍ਰੋਪਰ ਕਰਤੀ ਹੈਗੀ ਆ ਜੀ। 4 ਦਹਾਕਿਆਂ ਤੋਂ ਵੱਧ ਦੀ ਕਸਟਮਰ ਸਰਵਿਸ, ਜਦ ਗਾਹਕ ਕਸਟਮਰ ਨਾ ਕਹਿ ਦੇਵਾਂ, ਫੈਮਿਲੀ ਮੈਂਬਰ ਕਹਿ ਦੇਵਾਂ, ਜਦੋਂ ਆਉਂਦੇ ਨੇ ਬਹੁਤਾਂ ਨੂੰ ਤਾਂ ਤੁਸੀਂ ਬਹੁਤਿਆਂ ਨੂੰ ਜਾਣਦੇ ਹੋਵੋਗੇ ਜੀ। ਹਾਂਜੀ ਬਿਲਕੁਲ, ਐਕਚੁਲੀ ਕੀ ਹੈਗਾ, ਹੁਣ 48 ਈਅਰਸ ਮੈਂ ਅਕਤੂਬਰ 29th ਨੂੰ ਹੋ ਜਾਣੇ ਆ ਬਿਜ਼ਨਸ ਦੇ ਵਿੱਚ, ਹੁਣ ਤਾਂ ਇੱਦਾਂ ਲੱਗਦਾ ਇੱਥੇ ਐਕਚੁਲੀ ਬਿਜ਼ਨਸ ਤਾਂ ਨਾਲੋਂ ਜ਼ਿਆਦਾ ਮੈਂ ਆਪਣਾ ਇੰਜੋਏ ਕਰਦਾ ਹੈਗਾ, ਕਸਟਮਰਾਂ ਨੂੰ ਗੱਲਬਾਤ ਕਰਦਾ, ਫੈਮਿਲੀ ਨੂੰ ਗੱਲ ਕਰਦਾ ਹੈਗਾ, ਔਰ ਇਹਨਾਂ ਚੇਅਰ ਬਹੁਤ ਸਾਲ ਹੋ ਗਿਆ, ਉਹਨਾਂ ਨੂੰ ਸਾਨੂੰ ਸਹਿਯੋਗ ਦਿੰਦੇ ਹੈਗੇ ਆ। ਹੁਣ ਤਾਂ ਕਈ ਵਾਰੀ ਡੀਲ ਹੁੰਦੀ ਆ ਜੀ, ਅੱਛਾ ਜੇ ਆਹ ਦੇਣਾ ਲੈ ਜਾਓ ਜੀ, ਕੋਈ ਗੱਲ ਨਹੀਂ। ਹਾਂਜੀ, ਬੜਾ ਪਿਆਰ ਹੈ ਜੀ, ਬਹੁਤ ਪਿਆਰ ਦਿੱਤਾ ਲੋਕਾਂ ਭੈਣ ਭਰਾਵਾਂ ਨੇ। ਸ਼ੁਕਲਾ ਜੀ, ਪਹਿਲਾਂ ਆਪਾਂ ਹੇਅਰ ਡਾਈ ਦੇ ਬਾਰੇ ਗੱਲ ਕਰੀਏ, ਜੇ ਹੇਅਰ ਡਾਈ ਦੇ ਵਿੱਚ ਇਹਦੇ ਨਾਲ ਵੀ ਜੇ ਕਿਸੇ ਐਲਰਜੀ ਹੋ ਜਾਵੇ ਜੀ, ਉਹਦੇ ਲਈ ਫਿਰ ਕੁਛ ਹੋਰ ਵੀ ਕੋਈ ਪ੍ਰੋਡਕਟ ਹੈ? ਹਾਂਜੀ, ਜੇ ਕਿਸੇ ਵੀ ਭੈਣ ਭਰਾ ਨੂੰ ਐਲਰਜੀ ਪ੍ਰੋਬਲਮ, ਐਕਚੁਲੀ ਪ੍ਰੋਡਕਟਸ ਦੇ ਵਿੱਚ ਪ੍ਰੋਬਲਮ ਨਹੀਂ ਹੁੰਦੀ, ਹਮੇਸ਼ਾ ਦੱਸਦਾ ਹੈਗਾ ਪ੍ਰੋਬਲਮ ਸਾਡੇ ਸਿਸਟਮ 'ਚ ਆ ਜਾਂਦੀ ਹੈਗੀ ਆ। ਅਗਰ ਕਿਸੇ ਵੀ ਭੈਣ ਭਰਾ ਨੂੰ ਉਹ ਪ੍ਰੋਬਲਮ ਹੈਗੀ ਆ, ਸਾਡੇ ਕੋਲ ਉਹਨੂੰ ਕਹਿੰਦੇ ਆ ਮਦਰ ਇੰਡੀਆ ਆਕਸੀ 99 ਪੈਕਟ ਹੈਗਾ, ਉਹ ਤੁਸੀਂ ਯੂਜ਼ ਕਰੋ, ਬਿਲਕੁਲ ਅੱਖਾਂ ਮੀਟ ਕੇ ਯੂਜ਼ ਕਰੋ, ਤੁਹਾਨੂੰ ਕੁਛ ਨਹੀਂ ਹੋਊਗਾ। ਪਰ ਲੇਕਿਨ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ, ਜਦ ਵੀ ਤੁਹਾਨੂੰ ਕੋਈ ਐਲਰਜੀ ਪ੍ਰੋਬਲਮ, ਜਾ ਕੇ ਦੁਕਾਨਦਾਰ ਨੂੰ ਦੱਸੋ, ਜ਼ਰੂਰ ਜਾ ਕੇ ਮੈਨੂੰ ਐਲਰਜੀ ਪ੍ਰੋਬਲਮ ਹੈ, ਤਾਂ ਕਿ ਉਹ ਤੁਹਾਨੂੰ ਸਹੀ ਪ੍ਰੋਡਕਟਸ ਦੇ ਸਕੇ। ਜਾਂ ਮੈਂ ਹਮੇਸ਼ਾ ਹੀ ਉਹਨਾਂ ਨੂੰ ਇੱਕ ਪੈਕਟ ਫ੍ਰੀ ਸੈਂਪਲ ਦਿੰਦਾ ਹੁੰਦਾ, ਪਹਿਲਾਂ ਤੁਸੀਂ ਫ੍ਰੀ ਸੈਂਪਲ ਲੈ ਜਾਓ, ਪਹਿਲਾਂ ਟਰਾਈ ਕਰੋ ਥੋੜ੍ਹਾ ਜਿਹਾ ਕੰਨਾਂ ਦੇ ਕੋਲ ਲਾ ਕੇ, ਜਾਂ ਤੁਸੀਂ ਅਗਰ ਤੁਹਾਨੂੰ ਠੀਕ ਹੈ ਤਾਂ ਲੈ ਲਓ, ਨਹੀਂ ਤਾਂ ਤੁਸੀਂ ਬੋਟਲ ਵਾਪਸ ਵੀ ਕਰ ਸਕਦੇ ਹਾਂ, ਜਾਂ ਤੁਸੀਂ ਪਹਿਲਾਂ ਯੂਜ਼ ਕਰ ਲਓ ਫਿਰ ਤੁਸੀਂ ਬਾਏ ਕਰ ਲਿਓ। ਅੱਛਾ ਜੀ, ਨਾਲ ਹੀ ਇਹ ਦੱਸਿਓ ਵੀ ਹੁਣ ਸ਼ੇਡ ਟੋਟਲ ਕਿੰਨੇ ਹੋ ਗਏ ਜੀ?
ਹੁਣ ਆਪਣੇ ਕੋਲ 7 ਸ਼ੇਡਸ ਹੈਗੀਆਂ ਪਹਿਲਾਂ ਇੱਕ ਤੋਂ ਹੀ ਸ਼ੁਰੂ ਕੀਤਾ ਸੀ ਆਪਾਂ ਡਾਰਕ ਬਰਾਊਨ ਹੁਣ ਨੈਚੁਰਲ ਬਰਾਊਨ ਡਾਰਕ ਬਰਾਊਨ ਲਾਈਟ ਮਹੋਗਨੀ ਚੈਸਟਨਟ ਗੋਲਡਨ ਬਰਾਊਨ ਬਰਗੰਡੀ ਬਹੁਤ ਕਲਰ ਆ ਗਏ ਹੈਗੇ ਆ ਔਰ ਇਸ ਚੀਜ਼ ਦੀ ਮੈਨੂੰ ਕਹਿਣ 'ਚ ਵੀ ਬਹੁਤ ਖੁਸ਼ੀ ਹੈ ਕਿ ਨੌਰਥ ਅਮਰੀਕਾ ਵਿੱਚ ਇੱਕੋ ਇੱਕ ਮਦਰ ਇੰਡੀਆ ਦਾ ਪ੍ਰੋਡਕਟ ਜਿਹੜਾ ਹਰਬਲ ਹੇਅਰ ਡਾਈ ਸ਼ੈਂਪੂ ਬੋਟਲ ਜਾਂਦਾ ਜਿਹੜਾ ਕਿ ਤੁਹਾਨੂੰ ਇੰਨੇ ਕਲਰ ਦੇ ਵਿੱਚ ਮਿਲ ਸਕਦਾ ਹੈਗਾ। ਅੱਛਾ ਜੀ, ਅਤੇ ਜਿਹੜਾ ਹੁਣ ਇਸ ਨੂੰ ਆਪਾਂ ਨੈਕਸਟ ਜਿਹੜਾ ਇਹਦਾ ਲੈਵਲ ਹੈ ਜਦ ਹੁਣ ਪੈਕੇਜ ਤੋਂ ਇਹਨੂੰ ਬੋਟਲ 'ਚ ਲੈ ਕੇ ਆਉਂਦਾ, ਹਾਂਜੀ, ਬੋਟਲ ਦਾ ਜਿਹੜਾ ਉਹ ਐਕਸਪੀਰੀਅੰਸ ਕੀ ਹੈ ਕਸਟਮਰਸ ਦਾ? ਬਿਲਕੁਲ, ਪਹਿਲਾਂ ਪੈਕਟ ਦੇ ਵਿੱਚ ਹਮੇਸ਼ਾ ਭੈਣ ਭਰਾ ਕੁਛ ਕੰਪਲੇਂਟ ਕਰਦੇ ਸੀਗੇ ਕਿ ਸਾਨੂੰ ਥੋੜ੍ਹੀ ਜਿਹੀ ਮੱਥੇ ਅਤੇ ਕੰਨਾਂ ਤੋਂ ਗਰੋਥ ਆ ਗਈ ਆ, ਉਹਦੇ ਵਾਸਤੇ ਲੋੜ ਸੀਗੀ, ਪੈਕਟ ਨੂੰ ਖੋਲਦੇ ਸੀ ਉਹ ਬਾਕੀ ਵੇਸਟ ਹੋ ਜਾਂਦਾ ਸੀ, ਜਾਂ ਫਿਰ ਬਾਲ ਤਾਂ ਕਾਲੇ ਸੀਗੇ ਜਾਂ ਡਾਰਕ ਬਰਾਊਨ ਸੀਗੇ, ਹੁਣ ਮੱਲੋ ਮੱਲ ਜਾਂਦੇ ਸੀ ਵੀ ਚਲ ਹੁਣ ਵੇਸਟ ਨਾ ਹੋਵੇ, ਤਾਂ ਉਹ ਜਦੋਂ ਲਾਉਂਦੇ ਸੀ ਤਾਂ ਉਹਦਾ ਰੰਗ ਹੋਰ ਕਾਲਾ ਹੋ ਜਾਂਦਾ ਸੀਗਾ। ਇਸ ਕਰਕੇ ਬੋਟਲ ਦੇ ਵਿੱਚ ਹੀ ਮੌਜ ਹੈਗੀ ਆ, ਤੁਸੀਂ ਜਿੰਨੀ ਲੋੜ ਆ ਉਨਾ ਹੀ ਯੂਜ਼ ਕਰ ਲਓ, ਉਹ ਬੋਟਲ ਤੁਹਾਡੇ ਆਰਾਮ ਨਾਲ 6-7-5-6 ਮਹੀਨੇ ਆਰਾਮ ਨਾਲ ਨਿਕਲ ਜਾਂਦੇ ਹੈਗੇ ਆ, ਇਹ 'ਚ ਵੇਸਟ ਨਹੀਂ ਹੁੰਦਾ ਹੈਗਾ ਤੁਹਾਡਾ ਕੋਈ ਵੀ ਪ੍ਰੋਡਕਟ। ਸਕਿਨ ਪ੍ਰੋਡਕਟਸ ਨੇ ਜਿਹੜੇ ਉਹਨਾਂ ਦੇ ਵਿੱਚ ਜਿਹੜੇ ਖਾਸ ਮਦਰ ਇੰਡੀਆ ਦੇ ਜਿਹੜੇ ਟੌਪ ਸੈਲਿੰਗ ਨੇ ਉਹ ਕਿਹੜੇ ਪ੍ਰੋਡਕਟਸ ਨੇ? ਉਹ ਸਾਡੇ ਫੇਸ ਵਾਸ਼ ਬਹੁਤ ਜਾਂਦੇ ਹੈਗੇ ਆ, 6-7 ਡਿਫਰੈਂਟ ਟਾਈਪ ਦੇ ਵਿੱਚ ਫੇਸ ਵਾਸ਼ ਆ, ਕਰੀਮਸ ਹੈਗੀਆਂ, ਓਇਲਸ ਹੈਗੇ ਆ, ਸੋਪਸ ਹੈਗੀਆਂ, ਇਹ ਸੋਪਸ ਹੈਗੇ ਆ, ਸਾਰੇ ਪ੍ਰੋਡਕਟ ਸਾਡੇ ਅੱਛੇ ਪ੍ਰੋਡਕਟਸ ਹੈਗੇ ਆ, ਇਹ ਹਰਬਲ ਹੈ, ਕੋਈ ਇਹਦੇ 'ਚ ਸਾਈਡ ਇਫੈਕਟ ਨਹੀਂ ਹੁੰਦਾ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਕੀ ਇਹਦੇ ਵਿੱਚ ਸਾਡੇ ਕੋਲ ਹਰਬਲ ਦੇ ਵਿੱਚ ਹੋਰ ਵੀ ਜਿੱਦਾਂ ਮੇਥੀ ਪਾਊਡਰ, ਹਲਦੀ ਪਾਊਡਰ, ਆਮਲਾ, ਸ਼ਿਕਾ ਕਾਈ, ਅਸ਼ਵਗੰਧਾ ਸਾਰੇ ਆ, ਔਰ ਤੁਹਾਨੂੰ ਹੋਰ ਹੁਣ ਤਾਂ ਜੀਰਾ ਗੋਲੀ, ਅਜਵੈਣ ਗੋਲੀ, ਇਹ ਬਹੁਤ ਸਭ ਕੈਂਡੀਆਂ ਵਿੱਚ ਵੀ ਆ ਗਈਆਂ ਹੈਗੀਆਂ, ਜ਼ਰੂਰ ਲਓ, ਕੋਈ ਤੁਹਾਨੂੰ ਗੈਸ ਪ੍ਰੋਬਲਮ ਹੈ, ਤੁਹਾਡੇ ਡਾਈਜੈਸਟ ਸਿਸਟਮ ਵਾਸਤੇ ਵਧੀਆ, ਇਹ ਸਾਰੇ ਪ੍ਰੋਡਕਟਸ ਵਧੀਆ, ਤੁਸੀਂ ਜਦੋਂ ਵੀ ਆਉਂਦੇ ਆ ਜ਼ਰੂਰ ਆ ਕੇ ਇਨਫੋਰਮੇਸ਼ਨ ਮੰਗਿਆ ਕਰੋ, ਸਾਨੂੰ ਆਹ ਚਾਹੀਦਾ। ਕਈ ਵਾਰੀ ਭੈਣ ਭਰਾ ਕੇ ਪੁੱਛਦੇ ਆ ਕਿ ਅਸ਼ੋਕ ਭਾਈ ਇਹ ਦੱਸੋ ਤੁਹਾਡੇ ਕੋਲ ਕੀ ਕੀ ਕੁਛ ਹੈਗਾ, ਅਸੀਂ ਉਹਨਾਂ ਬੜਾ ਮੁਸ਼ਕਿਲ ਹੋ ਜਾਂਦਾ, ਮੈਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ, ਤੁਸੀਂ ਦੱਸੋ ਕਿ ਤੁਹਾਨੂੰ ਕਿਹੜਾ ਪ੍ਰੋਡਕਟ ਚਾਹੀਦਾ, ਉਹ ਕਿਉਂ ਚਾਹੀਦਾ ਹੈਗਾ, ਫਿਰ ਮੈਂ ਤੁਹਾਨੂੰ ਉਹਦੀ ਪ੍ਰੋਪਰ ਜਾਣਕਾਰੀ ਦਊਂਗਾ। ਜਿਹੜੇ ਤੇਲ ਨੇ ਕੁਛ ਖਾਸ ਵਾਲਾਂ ਲਈ, ਉਹ ਤੇਲ ਵੀ ਦੱਸੋ ਜੀ, ਖਾਸ ਤੁਸੀਂ ਤੇਲ ਬਣਾਉਂਦੇ? ਹਾਂਜੀ ਬਿਲਕੁਲ, ਸਾਡੇ ਕੋਲ ਹਰਬਲ ਓਇਲ ਹੈਗੇ ਆ, ਜਿਹਨਾਂ ਦੇ ਵਾਲ ਝੜਦੇ ਹੈਗੇ ਆ, ਜਾਂ ਵਾਲ ਸਿੱਕਰੀ ਪ੍ਰੋਬਲਮ ਹੈ, ਜਾਂ ਵਾਲ ਤੁਹਾਡੇ ਟੁੱਟਦੇ ਹੈਗੇ ਆ, ਬਹੁਤ ਥਿੱਕ ਆ, ਕਈ ਭੈਣ ਭਰਾਵਾਂ ਦੇ ਵਾਲ ਥਿੱਕ ਹੁੰਦੇ ਹੈਗੇ, ਉਹਨੂੰ ਸੋਫਟ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਸਾਡੇ ਕੋਲ ਓਇਲ ਹੈਗੇ ਆ, ਆਮਲਾ, ਸ਼ਿਕਾ ਕਾਈ, ਓਰਗਨ ਓਇਲਸ ਹੈਗੇ ਆ, ਸਮੈਲ ਅੱਛੀ ਆਉਂਦੀ ਹੈਗੀ ਆ, 15-20 ਸੈਕਿੰਡ 'ਚ ਡਰਾਈ ਹੋ ਜਾਂਦੇ ਆ, ਜ਼ਰੂਰੀ ਨਹੀਂ ਤੁਸੀਂ 20-25 ਮਿੰਟ ਲਾ ਕੇ ਰੱਖਣਾ, 15-20 ਸੈਕਿੰਡ ਦੇ ਵਿੱਚ ਉਹ ਡਰਾਈ ਹੋ ਜਾਂਦਾ, ਤੁਹਾਨੂੰ ਨਹਾਉਣ ਦੀ ਵੀ ਲੋੜ ਨਹੀਂ ਹੈਗੀ, ਬਾਅਦ 'ਚ ਅਗਰ ਤੁਸੀਂ ਨਹਾਉਣਾ ਚਾਹੁੰਦੇ ਹੋ, ਬਾਅਦ 'ਚ ਬਾਤ ਕਰਨਾ ਚਾਹੁੰਦੇ ਕਰ ਸਕਦੇ ਆ, ਇਹ ਸਾਰੇ ਓਇਲ ਵਿੱਚ ਬਚਕੋਦੀ, ਕਈ ਸਾਡੇ ਓਇਲ ਹੈਗੇ ਉਹਦੇ ਵਿੱਚ ਤੁਹਾਨੂੰ ਕੋਈ ਸਮੈਲ ਹੀ ਹੈ ਨਹੀਂ ਕੋਈ ਵੀ, ਅਤੇ ਇਸ ਕਰਕੇ ਜਿਹੜੇ ਬੱਚੇ ਵੀ ਆ ਉਹ ਵੀ ਬਹੁਤ ਯੂਜ਼ ਕਰਦੇ ਆ, ਸਾਡਾ ਆਪਣਾ ਤਿਆਰ ਕੀਤਾ ਸ਼ਿਕਾਕਾਈ ਸ਼ੈਂਪੂ ਹੈਗਾ, ਜਿੰਜਰ ਅਤੇ ਹਾਨੀ, ਉਹ ਵੀ ਪਾਪੂਲਰ ਬਹੁਤ ਹੈਗਾ, ਉਹ ਵੀ ਭੈਣ ਭਰਾ ਬਹੁਤ ਲਾਈਕ ਕਰਦੇ ਆ। ਅੱਛਾ ਜੀ, ਅਤੇ ਨਾਲ ਹੀ ਘਰ ਦਾ ਸਮਾਨ, ਘਰ ਦੇ ਵਿੱਚ ਜਿਹੜੀਆਂ ਸਜਾਵਟ ਤੋਂ ਬਿਨਾਂ ਘਰ ਨੂੰ ਮਹਿਕਦਾ ਰੱਖਣ ਲਈ ਅਗਰਬੱਤੀ ਹੈ ਜਿਹੜੀ, ਉਹ ਬਹੁਤ ਵਧੀਆ ਤੁਹਾਡੇ ਕੋਲ, ਉਸਦੇ ਬਾਰੇ ਵੀ? ਹਾਂਜੀ, ਮਦਰ ਇੰਡੀਆ ਦੀ ਅਗਰਬੱਤੀ ਇੱਕੋ ਇੱਕ ਨੌਰਥ ਅਮਰੀਕਾ ਵਿੱਚ, ਜੇ ਤੁਹਾਨੂੰ 60 ਡਿਫਰੈਂਟ ਫਰੈਗਨੈਂਸ ਮਿਲ ਜਾਂਦੇ ਹੈਗੇ ਆ, ਤੁਸੀਂ ਆਪਣੀ ਮਰਜ਼ੀ ਦਾ ਫਰੈਗਨੈਂਸ ਯੂਜ਼ ਕਰ ਸਕਦੇ ਹੈਗੇ ਆ, ਇਹਦੇ ਵਿੱਚ ਕੋਨਸ ਵੀ ਆਉਂਦੇ ਹੈਗੇ ਆ, ਜਿਹੜਾ ਕਿ 13 ਮਿੰਟ ਚੱਲਦਾ ਹੈਗਾ, ਉਹਦੇ ਵਿੱਚ ਵੀ ਚੰਦਨ, ਲੁਬਾਨ, ਗੋਗੋ, ਸੈਂਡਲਵੁੱਡ ਲੈ ਸਕਦੇ ਹੈਗੇ ਆ, ਸਾਡੇ ਕੋਲ ਅਗਰਬੱਤੀ ਹੈਗੀ ਆ, ਅੱਜ ਕੱਲ੍ਹ ਗਾਰਡਨ ਪਾਰਟੀਆਂ ਚੱਲਦੀਆਂ ਹੈਗੀਆਂ ਘਰਾਂ ਦੇ ਵਿੱਚ, ਬੈਕ ਸਾਈਡ 'ਤੇ ਤੁਸੀਂ ਚਾਹੁੰਦੇ ਕਿ ਉੱਥੇ ਥੋੜ੍ਹੀ ਅੱਛੀ ਸਮੈਲ ਆਵੇ, ਸਾਡੇ ਕੋਲ ਅਗਰਬੱਤੀ ਹੈਗੀ ਆ ਜੀ ਕਿ 2.5 ਘੰਟੇ ਚੱਲਦੀ ਹੈਗੀ ਆ, ਤੁਸੀਂ ਆਰਾਮ ਨਾਲ ਗਾਰਡਨ 'ਚ ਲਾ ਦਿਓ 2 ਅਗਰਬੱਤੀਆਂ, ਔਰ ਸਮੈਲ ਚੰਦਨ, ਰੋਜ਼, ਜੈਸਮਿਨ, ਲੈਵੈਂਡਰ, ਉਹੀ ਸਮੈਲ ਆਏਗੀ, ਉਹ ਇੱਕ ਅਗਰਬੱਤੀ ਲਾ ਦਿਓ, 2.5 ਘੰਟੇ ਆਰਾਮ ਨਾਲ ਨਿਕਲਦੇ ਹੈਗੇ ਆ, 2 ਤਾਂ ਲਾ ਦਿਓ, ਫਿਰ ਤਾਂ 5 ਘੰਟੇ ਤੁਹਾਡੀ 4 ਘੰਟੇ 5 ਘੰਟੇ ਪਾਰਟੀ ਚੱਲਣੀ ਆ, ਉਹਨਾਂ ਨੂੰ ਅੱਛੀ ਸੁਗੰਧ ਆਏਗੀ, ਅੱਛਾ ਉਹਨਾਂ ਨੂੰ ਲੱਗੇਗਾ, ਔਰ ਨੇਵਰ ਵਿੱਚ ਵੀ ਅੱਛਾ ਲੱਗਿਆ ਜਦੋਂ ਤੁਸੀਂ ਚੰਦਨ ਜਾਂ ਰੋਜ਼ ਦੀ ਅਗਰਬੱਤੀ ਲਾਉਂਦੇ ਹੈਗੇ ਆ। ਚੱਕਤੀ ਅੱਖਾਂ ਦੀ ਲਾਲੀ, ਇੱਕ ਦਿਨ ਮੈਂ ਮਮੀਰੇ ਦਾ ਸੁਰਮਾ ਵੀ ਦੇਖਿਆ ਤੁਹਾਡੇ ਕੋਲ। ਹਾਂਜੀ, ਸਾਡੇ ਕੋਲ ਪਾਊਡਰ ਸੁਰਮਾ ਵੀ ਹੈਗਾ, ਰੌਕ ਸੁਰਮਾ ਵੀ ਹੈਗਾ, ਤੁਸੀਂ ਡਲੀ ਵਾਲਾ ਸੁਰਮਾ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਵੀ ਲੈ ਸਕਦੇ ਹੈਗੇ ਆ, ਇਹ ਸਾਰੇ ਦੋ ਹੀ ਤਰ੍ਹਾਂ ਦੇ ਪ੍ਰੋਡਕਟ ਸਾਡੇ ਕੋਲ। ਕੱਜਲ ਹੈਗਾ, ਕੱਜਲ ਬਹੁਤ ਵਧੀਆ, ਉਹ ਸਪੰਜ ਫਰੀ ਆ, ਵਾਟਰ ਪਰੂਫ ਆ, ਸੇਫ ਫੋਰ ਦੀ ਆਈਸ, ਇੱਕ ਵਾਰ ਯੂਜ ਕੀਤਾ 10 ਘੰਟੇ ਸਟੇ ਕਰਦਾ ਹੈਗਾ, ਬਿਲਕੁਲ ਹਰਬਲ ਆ, ਬਿਲਕੁਲ ਸੇਫ ਆ ਤੁਹਾਡੀਆਂ ਅੱਖਾਂ ਵਾਸਤੇ, ਉਹ ਤੁਸੀਂ ਲੈ ਸਕਦੇ ਆ। ਅਤਰ ਸਾਡੇ ਕੋਲ ਬਹੁਤ ਵਧੀਆ ਹੈਗੇ ਆ, ਤੁਸੀਂ ਕਾਰ ਦੀ ਸੀਟ 'ਤੇ ਲਾ ਦਿਓ, ਜਾਂ ਆਪਣੇ ਸ਼ਰਟ ਨੂੰ ਲਾ ਦਿਓ, ਜਾਂ ਸੂਟ ਨੂੰ ਲਾ ਲਿਓ, ਉਹਦੇ ਵਿੱਚ ਵੀ ਤੁਹਾਨੂੰ 4-5 ਡਿਫਰੈਂਟ ਟਾਈਪ ਦੇ ਬੱਚੇ ਮਿਲ ਜਾਂਦੇ ਹੈਗੇ ਆ, ਫਰੈਗਨੈਂਸ ਹੈਗੀਆਂ ਅੱਛੀਆਂ, ਰੋਜ਼, ਚੰਦਨ, ਜੈਸਮਿਨ, ਲੈਵੈਂਡਰ, ਵਾਈਟ ਮਸਕ ਬਹੁਤ ਅੱਛਾ ਹੈਗਾ, ਉਹ ਵੀ ਭੈਣ ਭਰਾ ਬਹੁਤ ਲਾਈਕ ਕਰਦੇ ਹੈਗੇ ਆ। ਇੱਕ ਬੇਨਤੀ ਹੋਰ ਕਰਨੀ ਆ, ਜਦ ਹੁਣ ਸ਼ਿਪਮੈਂਟ ਅਗਲੀ ਆਵੇ, ਉਹ 10 ਆ ਵੀ ਮੰਗਾਓ।
ਦੰਦਾਸਾ ਸਾਡੇ ਕੋਲ ਹੈ ਜੀ ਕੱਲ ਇੱਕ ਕਲੋਨਾ ਤੋਂ ਭੈਣ ਜੀ ਆਏ ਸੀਗੇ ਉਹ ਕਹਿੰਦੇ ਆ ਸ਼ੁਗਰ ਤੁਹਾਨੂੰ ਮੈਂ ਤੁਹਾਨੂੰ ਹਮੇਸ਼ਾ ਸੁਣਦੀ ਹੈਗੀ ਆ ਮੈਂ ਤੁਹਾਡੇ ਸਟੋਰ ਤੇ ਹਰ ਚੀਜ਼ ਮਿਲ ਜਾਂਦੀ ਹੈ ਮੈਨੂੰ ਦਾਤਣ ਦਿਓ ਤੁਹਾਡੇ ਕੋਲ ਹੈਗੀ ਆ ਮੈਂ ਕਿਹਾ ਜੀ ਆਹ ਸਾਹਮਣੇ ਪਈ ਲਗਾ ਇੰਨੀ ਸਰਪ੍ਰਾਈਜ਼ ਹੋਈ ਕਹਿੰਦੀ ਮੈਂ ਤਾਂ ਵੈਸੇ ਹੀ ਐਕਸਪੈਰੀਮੈਂਟ ਪੁੱਛਿਆ ਸੀ ਤੁਹਾਡੇ ਕੋਲ ਹੈਗੀ ਦਾਤਣ ਤੁਸੀਂ ਕਹਿੰਦੇ ਹਮੇਸ਼ਾ ਸਾਡੇ ਕੋਲ ਮੋਸਟ ਆਈਟਮ ਹੈਗੀਆਂ ਔਰ ਉਹ ਬਹੁਤ ਖੁਸ਼ ਹੋਏ ਦਾਤਣ ਲੈ ਕੇ ਜਾਓ ਔਰ ਤੁਸੀਂ ਇਹਨੂੰ ਮੇਕ ਸ਼ੋਰ ਰਾਤ ਨੂੰ ਪਹਿਲਾਂ ਭੇਜ ਕੇ ਰੱਖ ਦਿਓ ਸੋਫਟ ਹੋ ਜਾਏ ਸਵੇਰ ਨੂੰ ਤੁਸੀਂ ਯੂਜ਼ ਕਰੋ ਤੁਸੀਂ ਯੂਜ਼ ਕਰ ਸਕਦੇ ਹੋ ਕਮਾਲ ਹੋ ਗਈ ਸਿਰੇ ਲੱਗ ਗਈ ਗੱਲ ਸ਼ੁਕਲਾ ਜੀ ਹੋਰ ਕੁਝ ਚੀਜ਼ ਕੋਈ ਰਹਿ ਗਈ ਹੋਵੇ ਅਖੀਰ ਚ ਦੱਸਣਾ ਹਾਂਜੀ ਬਿਲਕੁਲ ਸਾਡੇ ਜਿੰਨੇ ਵੀ ਆ ਜਿੰਨੇ ਵੀ ਡਿਸਟ੍ਰੀਬਿਊਟਰ ਕਰੋਸ ਕੈਨੇਡਾ ਅਮਰੀਕਾ ਦੇ ਵਿੱਚ ਹੈਗੇ ਆ ਉਹਨਾਂ ਕੋਲ ਸਾਰਾ ਤੁਸੀਂ ਪ੍ਰੋਡਕਟ ਲੈ ਸਕਦੇ ਆ ਕਿਸੇ ਵੀ ਸ਼ਹਿਰ ਜਾਂ ਟਾਊਨ ਚ ਸਾਡਾ ਪ੍ਰੋਡਕਟ ਅਵੇਲੇਬਲ ਹੈਗਾ ਅਗਰ ਸਾਨੂੰ ਇਹਦੀ ਹੋਰ ਜਾਣਕਾਰੀ ਚਾਹੀਦੀ ਹੈ ਸਾਨੂੰ 604-430-6072 ਤੇ ਲੈ ਸਕਦੇ ਹਾਂ ਬਾਕੀ ਅਮਰੀਕਾ ਤੇ ਕੈਨੇਡਾ ਵਿੱਚ ਅਸੀਂ ਬਿਲਕੁਲ ਫ੍ਰੀ ਡਿਲੀਵਰੀ ਕਰਦੇ ਹੈਗੇ ਆ ਉਹਦੇ ਵਾਸਤੇ ਵੀ ਸੇਮ ਨੰਬਰ 604-430-6072 ਮੇਨ ਸਟਰੀਟ ਤੇ ਸਟੋਰ ਹੈਗਾ 6649 ਮੇਨ ਸਟਰੀਟ ਔਰ ਉਹਦਾ ਟਾਈਮ ਹੈਗਾ ਸਵੇਰੇ 10 ਤੋਂ 6 ਟਿਊਜ਼ਡੇ ਅਸੀਂ ਬੰਦ ਹੁੰਦੇ ਹਾਂ ਤੇ ਕੈਲੀਫੋਰਨੀਆ ਦੇ ਵਿੱਚ ਇੱਕ ਵੱਡਾ ਆਊਟਲੈਟ ਛੇਤੀ ਖੁੱਲਣ ਜਾ ਰਿਹਾ ਇਹ ਵੀ ਤੁਸੀਂ ਦੱਸਿਆ ਹਾਂਜੀ ਬਿਲਕੁਲ ਕੈਲੀਫੋਰਨੀਆ ਦੇ ਜਿੰਨੇ ਵੀ ਭੈਣ ਭਰਾ ਸੁਣਦੇ ਹੈਗੇ ਆ ਪਲੀਜ਼ ਤੁਸੀਂ ਅਗਰ ਚਾਹੁੰਦੇ ਆ ਆਪਣੇ ਘਰ ਤੋਂ ਜਾਂ ਬਿਜ਼ਨਸ ਤੋਂ ਬਿਜ਼ਨਸ ਦਾ ਸਾਡੇ ਡਿਸਟ੍ਰੀਬਿਊਟਰ ਬਣਨਾ ਚਾਹੁੰਦੇ ਆ ਉਹਦੇ ਵਾਸਤੇ ਸਾਨੂੰ ਤੁਸੀਂ ਸੰਪਰਕ ਕਰੋ ਤੁਹਾਡੇ ਘਰ ਅਸੀਂ ਬਿਲਕੁਲ ਡਿਲੀਵਰ ਕਰਦੇ ਹੈਗੇ ਹਾਂ ਔਰ ਤੁਸੀਂ ਚਾਹੁੰਦੇ ਕਿ ਬਿਜ਼ਨਸ ਘਰ ਤੋਂ ਜਾਂ ਬਿਜ਼ਨਸ ਸਟੋਰ ਤੋਂ ਕਰਨਾ ਚਾਹੁੰਦੇ ਆ ਉਹਦੇ ਵਾਸਤੇ ਇਹਦੀ ਹੋਰ ਜਾਣਕਾਰੀ ਅਸੀਂ ਆਉਣ ਵਾਲੇ ਪ੍ਰੋਗਰਾਮ ਵਿੱਚ ਦੇਵਾਂਗੇ ਕੈਲੀਫੋਰਨੀਆ ਦਾ ਪੂਰੇ ਦਾ ਪੂਰਾ ਅਸੀਂ ਏਰੀਆ ਕਵਰ ਕਰਨਾ ਪਲੀਜ਼ ਜਿੰਨੇ ਵੀ ਭੈਣ ਭਰਾ ਸੁਣਦੇ ਸਾਨੂੰ ਕੰਟੈਕਟ ਕਰੋ ਧੰਨਵਾਦ ਜੀ ਸ਼ੁਭ ਸ਼ਾਮਾ ਸ਼ੁਕਲਾ ਜੀ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਸ਼ੁਕਲਾ ਜੀ ਗੱਲਬਾਤ ਕਰ ਰਹੇ ਸਨ ਨਰੇਸ਼ ਸ਼ੁਕਲਾ ਜੀ ਮਦਰ ਇੰਡੀਆ ਤੋਂ ਮੈਂ ਤਾਂ ਹੈਰਾਨ ਹੋ ਗਿਆ ਦੰਦਾਸਾ ਕਹਿੰਦਾ ਤਾਂ ਕਹਿੰਦੇ ਦੰਦਾਸਾ ਵੀ ਹੈਗਾ ਦੰਦਾਸਾ ਮਲਣਾ ਚਾਹੀਦਾ ਕੈਮੀਕਲ ਨਾਲੋਂ ਬਹੁਤ ਚੰਗਾ ਪਿਛਲੇ ਦਿਨੀ ਭਾਈਚਾਰੇ ਨੇ ਬਹੁਤ ਦੁੱਖ ਮਨਾਇਆ ਸੀ ਜਦ ਕਲੋਨੇ ਦੇ ਵਿੱਚ ਸਾਡਾ ਇੱਕ ਸਿਕਿਉਰਿਟੀ ਅਫੀਸਰ ਖੜ੍ਹਾ ਮੁੰਡਾ ਸਰਦਾਰ ਅਨਮੋਲ ਸਿੰਘ ਉਹਨੂੰ ਚੰਗਾ ਭਲਾ ਅੰਦਰੋਂ ਟੀਕਾ ਲਵਾ ਕੇ ਨਿਕਲਿਆ ਬੰਦਾ ਬਦਮਗਜ਼ ਹੋ ਗਿਆ ਨੌਜਵਾਨ ਮੁੰਡੇ ਨੇ ਫਿਰ ਵੀ ਆਪਣੇ ਜਾਬਤੇ 'ਚ ਰਹਿ ਕੇ ਕਿਉਂਕਿ ਡਿਊਟੀ 'ਤੇ ਖੜ੍ਹਾ ਸੀ ਪ੍ਰੋਫੈਸ਼ਨਲ ਵਰਦੀ ਪਾਈ ਹੋਈ ਸੀ ਨਹੀਂ ਕਿਤੇ ਕੁੜਤਾ ਪਜਾਮਾ ਪਾਇਆ ਹੁੰਦਾ ਕਹਿ ਕੇ ਤਾਂ ਦਿਖਾਉਂਦਾ ਵੀ ਤੂੰ ਚੱਲ ਇੱਥੋਂ ਕਨੇਡਾ ਨੂੰ ਤੋਂ ਵਾਪਸੇ ਤੇਰਾ ਦੇਸ਼ ਨਹੀਂ ਫਿਰ ਬੰਦਾ ਮੂਹਰਿਓਂ ਦੱਸਦਾ ਪ੍ਰੋਫੈਸ਼ਨ ਜਿਹੜਾ ਆ ਟੈਕਸੀ ਡਰਾਈਵਰਸ ਦੀ ਜਦ ਆਈ ਉਬਰ ਬੜੀਆਂ ਰੌਲਕ ਪਾਈਆਂ ਰੌਲਾ ਲੋਕਾਂ ਨੇ ਉਬਰ ਆ ਗਿਆ ਜੀ ਮੈਂ ਕਿਹਾ ਇਹਨਾਂ ਦਾ ਮੁਕਾਬਲਾ ਕਿਵੇਂ ਉਬਰ ਕਰ ਲੂੰ ਕਿਵੇਂ ਸ਼ਰਾਬੀ ਨੂੰ ਉਬਰ ਬਿਠਾ ਲੂੰ ਕਿਵੇਂ ਸ਼ਰਾਬੀ ਨੂੰ ਲੱਦ ਲੂੰ ਉਬਰ ਇਹ ਤਾਂ ਗੱਡੀਆਂ ਦੇ ਵਿੱਚ ਡੌਗਸ ਨੂੰ ਪਾ ਕੇ ਕਿਤੇ ਕਿਤੇ ਕੁੱਤਾ ਉਲਟੀ ਕਰ ਗਿਆ ਕਿਤੇ ਬੰਦਾ ਉਲਟੀ ਕਰ ਗਿਆ ਰਾਤਾਂ ਨੂੰ ਇਹਨਾਂ ਨੂੰ ਪੁੱਛੋ ਤਾਂ ਸਹੀ ਗੋਡੇ ਗੋਡੇ ਬਰਫ਼ ਦੇ ਵਿੱਚ ਕਿਵੇਂ ਇਹ ਲੱਦਦੇ ਆ ਕਿਵੇਂ ਮਕਾਨਾਂ 'ਚ ਚੜ੍ਹ ਚੜ੍ਹ ਕੇ ਬਜ਼ੁਰਗਾਂ ਨੂੰ ਜਾ ਕੇ ਜਿਹੜੀਆਂ ਗਰੋਸਰੀਆਂ ਦੇ ਕੇ ਆਉਂਦੇ ਆ ਕਿਵੇਂ ਵੀਲਚੇਅਰਾਂ ਨੂੰ ਗੱਡੀਆਂ 'ਚ ਬਾੜਦੇ ਆ ਬਸ ਉਇਓਂ ਗਰਮੈਸ਼ ਕਰਤੀ ਜੀ ਸਸਤਾ ਜੀ ਸਸਤਾ ਜਾ ਕੇ ਤਾਂ ਦੇਖਿਓ ਤੁਹਾਨੂੰ ਪਤਾ ਤਾਂ ਲੱਗੇ ਸਸਤਾ ਕੀ ਹੈ ਐਬਸਪੋਰਟ ਨੂੰ ਏਅਰਪੋਰਟ ਤੋਂ ਦੇਖਿਓ ਕਦੇ ਜਾ ਕੇ ਕਿੰਨੇ ਪੈਸੇ ਲੈਂਦੇ ਨੇ ਡਾਊਨ ਟਾਊਨ ਨੂੰ ਵੇਖਿਓ ਸੋ ਇਹ ਨਹੀਂ ਜਿਹੜਾ ਇੱਕ ਤੁਹਾਡੀ ਲੋਕਲ ਆਪਣੀ ਕਮਿਊਨਿਟੀ ਆਪਣਾ ਭਾਈਚਾਰਾ ਚਾਹੇ ਉਬਰ ਵੀ ਆਪਣੇ ਮੁੰਡੇ ਚਲਾਉਂਦੇ ਆ ਪਰ ਇੱਕ ਇੰਡਸਟਰੀ ਹੈ ਜਿਹੜੀ ਦਹਾਕਿਆਂ ਤੋਂ ਸੇਵਾ ਕਰਦੀ ਹੈ ਉਹਨਾਂ ਨੂੰ ਕਿਵੇਂ ਅੱਖੋਂ ਪਰੋਖੇ ਤੁਸੀਂ ਕਰ ਲਓਗੇ ਪ੍ਰੋਫੈਸ਼ਨਲਿਜ਼ਮ ਦੇ ਬੰਨੇ ਹੋਏ ਬੰਦੇ ਕਈ ਵਾਰ ਜਿਹੜੇ ਜਰਨਾ ਪੈਂਦਾ ਅੱਜ ਸਰਦਾਰ ਅਨਮੋਲ ਸਿੰਘ ਮੇਰੇ ਨਾਲ ਨੇ ਉਹਨਾਂ ਨੂੰ ਪੁੱਛਦੇ ਹਾਂ ਵੀ ਅਕਸਰ ਅਸਲ ਹੋਇਆ ਕੀ ਸੀ ਸ਼ੁਰੂਆਤ ਕਿੱਥੋਂ ਹੋਈ ਨਾਲੇ ਮੈਂ ਸਿਕਿਉਰਿਟੀ ਵਾਲਿਆਂ ਨੂੰ ਬੇਨਤੀ ਕਰੂੰਗਾ ਜਿੰਨੇ ਸਿਕਿਉਰਿਟੀ 'ਚ ਤੁਸੀਂ ਅੱਜ ਕੰਮ ਕਰਦੇ ਹੋ ਤੁਸੀਂ ਵੀ ਆਪਣੇ ਦਿਲ ਦੀ ਗੱਲ ਦੱਸੋ ਵੀ ਰਾਤ ਨੂੰ ਜਦ ਕੰਸਟਰਕਸ਼ਨ ਸਾਈਟਾਂ 'ਤੇ ਹੁੰਦੇ ਹੋ ਦਿਨੇ ਹੁੰਦੇ ਹੋ ਕਿਸ ਤਰ੍ਹਾਂ ਤੁਹਾਡੇ ਨਾਲ ਲੋਕ ਪੇਸ਼ ਆਉਂਦੇ ਆ ਕਿੰਨਾ ਇਹ ਕਿੰਨਾ ਕੁ ਤੁਹਾਡਾ ਸੁਰੱਖਿਅਤ ਕੰਮ ਹੈ ਸਰਦਾਰ ਅਨਮੋਲ ਸਿੰਘ ਜੀ ਸਵਾਗਤ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਧੰਨਵਾਦ ਪਹਿਲਾਂ ਤਾਂ ਆਪਣੇ ਬਾਰੇ ਦੱਸੋ ਜੀ ਕਿੰਨੇ ਕੁ ਚਿਰ ਦੇ ਕਲੋਨੇ ਰਹਿੰਦੇ ਹੋ ਪੰਜਾਬ ਤੋਂ ਕਿੱਥੋਂ ਆਏ ਕਿਹੜਾ ਪਿੰਡ ਆ ਪਿੱਛੇ ਓਕੇ ਜੀ ਸੋ ਮੈਨੂੰ ਕਲੋਨੇ ਆਏ ਨੂੰ ਹੋ ਗਏ ਨੇ ਅਬਾਊਟ 4 ਸਾਲ ਅੱਛਾ ਜੀ ਤੇ ਮੈਂ ਹੈਗਾ ਵਾਂ ਉੱਤਰ ਪ੍ਰਦੇਸ਼ ਤੋਂ ਅੱਛਾ ਤੇ ਕਪੂਰਥਲੇ ਤੋਂ ਸੀਗੀ ਅੱਛਾ ਜੀ ਉਸ ਵੇਲੇ ਮੂਵ ਹੋ ਗਏ ਸੀਗੇ ਅੱਛਾ ਜੀ ਤੇ 2-2.5 ਸਾਲ ਇੱਥੇ ਆਪਣੀ ਸਟੱਡੀਜ਼ ਫਿਨਿਸ਼ ਕੀਤੀਆਂ ਸੀਗੀਆਂ ਉਹ ਤੋਂ ਬਾਅਦ ਚ ਹੁਣ ਵਰਕ ਪਰਮਿਟ ਤੇ ਆਂ ਤੇ ਐਜ਼ ਅ ਸਿਕਿਉਰਿਟੀ ਗਾਰਡ ਕੰਮ ਕਰਨ ਦੇ ਤੇ ਪੜ੍ਹਾਈ ਕਾਦੀ ਕੀਤੀ ਹੈ ਪੜ੍ਹਾਈ ਮੈਂ ਐਸੋਸੀਏਟ ਡਿਗਰੀ ਕੀਤੀ ਹੈ ਆਰਟਸ ਵਿੱਚ ਅੱਛਾ ਹਾਂਜੀ ਹਾਂਜੀ ਸੋ ਫਾਰ ਦਾ ਟਾਈਮ ਬੀਇੰਗ ਇਹ ਕਰ ਰਹੇ ਹੁਣ
हाँ जी हाँ जी, हूँ मैं सिक्योरिटी करता पाया वहाँ क्योंकि मैं लॉ एनफोर्समेंट जाना चाहता हूँ। वेरी गुड समथिंग, तो आई थिंक सिक्योरिटी थोड़ी हेल्प कर गई उस चीज़। वेरी गुड। अच्छा सरार साहब दसो उस दिन की गल तुसी एग्जैक्टली कित्थे खड़े सी, ये गल होई किवें, शुरू किवें होई? सो होया की सीगा जदों जिदा साडे वैक्सीन क्लीनिक मैं उत्थे एज अ सिक्योरिटी गार्ड काम करदा ते एक फीमेल आई ते उन्होंने आके कुछ पेपर वंडने शुरू करते लोगों ते पेपर सीगा कि किदा वैक्सीन लोगों नू मारदी है या किदा एक्सपेरिमेंटल थिंग आ अप्रूव्ड नहीं है FDA थ्रू एंड एवरीथिंग राइट। तो वो पेपर लोगों नू वंड रहे सीगे कि तुसी वैक्सीन ना लो ठीक है, ते एंटी वैक्सीन या एंटी मास्क वाले बंदे सीगे ते अबाउट 10 बंदे सीगे। सो मैं उन्होंने फीमेल पूछा मैं क्या ਤੁਸੀਂ ਕੀ ਕਰਦੇ ਪਏ ਆ, ਤੇ ਉਹਨੇ ਕਿਹਾ ਉਹਨੇ ਜਵਾਬ ਤਾਂ ਨਨ ਆਫ ਯਰ ਬਿਜ਼ਨਸ। ਸੋ ਮੈਨੂੰ ਉੱਥੇ ਪਤਾ ਲੱਗ ਗਿਆ, ਮੇਰੇ ਨਾਲ ਇੱਕ ਹੋਰ ਸੀਗਾ ਆਪਣੇ ਇੰਟੀਰੀਅਰ ਹੈਲਥ ਦਾ ਪਰਸਨ ਸੀਗਾ, ਪਤਾ ਲੱਗ ਗਿਆ ਸੀਗਾ ਕਿ ਕੁਛ ਨਾ ਕੁਛ ਗੜਬੜ ਚੱਲਣ ਦਿਆ ਵਾ ਠੀਕ ਆ। ਫਿਰ ਅਸੀਂ ਦੇਖਿਆ ਕਿ ਫੀਮੇਲ ਕਿਸੇ ਹੋਰ ਆਪਣੀ ਪੂਰੀ ਟੀਮ ਜਿੱਦਾਂ ਕਿ 10 ਬੰਦੇ ਨਾਲ ਸੀਗੇ ਉਹਨਾਂ ਕੋਲ ਗਈ ਗੱਲਬਾਤ ਕੀਤੀ ਰਾਈਟ, ਤੇ ਜਿੱਥੋਂ ਵੀ ਆਪਣੇ ਲੋਕੀ ਐਂਟਰ ਕਰਦੇ ਸੀਗੇ ਵੈਕਸੀਨ ਲਵਾਉਣ ਲਈ ਪਾਰਕਿੰਗ ਲੋਟ ਵਿੱਚ, ਤੇ ਕੱਲੇ ਕੱਲੇ ਬੰਦੇ ਨੂੰ ਰੋਕ ਕੇ ਉਹ ਪੇਪਰ ਫੜਾ ਰਹੇ ਸੀਗੇ ਤੇ ਹੋ ਕੀ ਰਿਹਾ ਸੀਗਾ, ਨਾਲ ਹੀ ਇੰਟਰਸੈਕਸ਼ਨ ਸੀਗਾ ਤੇ ਟ੍ਰੈਫਿਕ ਬਲੋਕ ਹੋ ਰਿਹਾ ਸੀਗਾ, ਕੋਈ ਐਕਸੀਡੈਂਟ ਹੋ ਸਕਦਾ ਕੁਛ ਵੀ ਹੋ ਸਕਦਾ ਸੀਗਾ। ਸਾਨੂੰ ਉਹ ਚੀਜ਼ ਸਾਨੂੰ ਕਿਉਂਕਿ ਉਹ ਪਬਲਿਕ ਪ੍ਰੋਪਰਟੀ ਦੇ ਸੀਗੇ ਤੇ ਅਸੀਂ ਕੁਛ ਕਹਿ ਨਹੀਂ ਸਕਦੇ ਉਹਨਾਂ ਨੂੰ ਰਾਈਟ, ਤੇ ਬਟ ਸਾਨੂੰ ਆਹ ਸੀਗਾ ਕਿਉਂਕਿ ਐਕਸੀਡੈਂਟ ਨਾ ਹੋ ਜਾਏ ਕੁਛ ਹੋਰ ਨਾ ਜੇ, ਤਾਂ ਉਹਨਾਂ ਨੂੰ ਅਸੀਂ ਫਿਰ ਉੱਥੋਂ ਹਟਾ ਰਹੇ ਸੀਗੇ। ਬਟ ਉਹ ਨਹੀਂ ਮੰਨ ਰਹੇ ਸੀ, ਇਕੱਲੇ ਇਕੱਲੇ ਗੱਡੀ ਨੂੰ ਰੋਕ ਕੇ ਪੇਪਰ ਫੜਾ ਰਹੇ ਸੀਗੇ, ਉਹਨਾਂ ਨੂੰ ਕਹਿ ਰਹੇ ਸੀਗੇ ਤੁਸੀਂ ਵੈਕਸੀਨ ਨਾ ਲਓ ਰਾਈਟ। ਤੇ ਫਿਰ ਮੈਂ ਇੰਟੀਰੀਅਰ ਹੈਲਥ ਦੀ ਮੈਨੇਜਮੈਂਟ ਟੀਮ ਨੂੰ ਸੱਦਿਆ ਅੰਦਰੋਂ ਤੇ ਉਹ ਆਏ ਤੇ ਉਹਨਾਂ ਨੇ ਗੱਲਬਾਤ ਕੀਤੀ, ਬਟ ਫਿਰ ਵੀ ਉਹਨਾਂ ਨੇ ਕੁਛ ਵੀ ਨੀ ਸੁਣੀ, ਉਹਨਾਂ ਨੇ ਕੁਛ ਗਲਤ ਕਮੈਂਟ ਪਾਸ ਕੀਤੇ ਉਹਨਾਂ ਦੇ ਵੀ, ਕਿਉਂਕਿ ਲਾਈਕ ਉਹਨਾਂ ਦੇ ਉਹ ਸੀਗੇ ਉਹ ਵੀ ਕੈਨੇਡੀਅਨ ਸੀਗੇ ਬਟ ਜਿੱਦਾਂ ਇੱਕ ਆਈ ਥਿੰਕ ਕ੍ਰਿਸਚਨ ਸੀਗਾ ਜਾਂ ਕੁਛ ਹੋਰ ਸੀਗਾ, ਉਹਨਾਂ ਨੇ ਵੀ ਕੁਛ ਗਲਤ ਗੁਲਤ ਬੋਲਿਆ। ਫਿਰ ਆਪਣੇ ਅਸੀਂ ਫਿਰ ਪੁਲਿਸ ਕਾਲ ਕਰਨੀ ਪਈ, ਸਾਨੂੰ ਪੁਲਿਸ ਆਈ RCMP ਕਾਲ ਕੀਤੀ ਤੇ ਉਹਨਾਂ ਨੇ ਵੀ ਕੁਛ ਨੀ ਕਿਹਾ ਕਿਉਂਕਿ ਉਹ ਪਬਲਿਕ ਪ੍ਰੋਪਰਟੀ ਦੇ ਸੀਗੇ, ਕੁਛ ਵੀ ਪ੍ਰੋਟੈਸਟ ਕਰ ਸਕਦੇ ਸੀਗੇ, ਉਹਨਾਂ ਨੂੰ ਇਜਾਜ਼ਤ ਮਿਲੀ ਹੋਈ ਸੀਗੀ। ਤੇ ਫਿਰ ਕੁਛ ਸਮੇਂ ਬਾਅਦ ਚ ਜਦੋਂ ਆਪਣੇ ਆਹ ਜਿਹੜੇ ਐਂਟੀ ਵੈਕਸੀਨ ਵਾਲੇ ਬੰਦੇ ਆ ਥੋੜਾ ਜਿਹਾ ਅੱਗੇ ਵੱਧ ਗਏ ਰਾਈਟ, ਇਹ ਥੋੜਾ ਜਿਹਾ ਜਿੱਦਾਂ ਲਾਈਕ ਫਿਰ ਲੋਕਾਂ ਨੂੰ ਘੱਟ ਰੋਕ ਹੁੰਦਾ ਸੀਗੇ, ਉਹ ਪਿੱਛੇ ਰੋਕਦੇ ਸੀ ਸਾਨੂੰ ਉੱਥੇ ਜਿੱਦਾਂ ਲਾਈਕ ਪਾਰਕਿੰਗ ਵਾਲੇ ਬੰਦੇ ਨੂੰ ਰੋਕਦੇ ਸੀਗੇ। ਤੇ ਉਸ ਤੋਂ ਬਾਅਦ ਚ ਇੱਕ ਰਿਪੋਰਟਰ ਆਈ ਇਸ ਸਾਈਟ ਤੇ ਤੇ ਉਹ ਕਹਿੰਦੀ ਸੀਗੀ ਮੈਨੂੰ ਕਮੈਂਟ ਚਾਹੀਦਾ, ਮੈਨੂੰ ਥੋੜਾ ਜਿਹਾ ਲਾਈਕ ਡਿਟੇਲ ਦੋ ਇਸ ਚੀਜ਼ ਬਾਰੇ ਕਿ ਅੱਜ ਕੀ ਕਿੱਦਾਂ ਪ੍ਰੋਟੈਸਟ ਬਾਰੇ। ਤੇ ਮੈਂ ਕਿਹਾ ਮੈਂ ਉਸ ਚੀਜ਼ ਉੱਤੇ ਕਮੈਂਟ ਨਹੀਂ ਕਰ ਸਕਦਾ ਜਿੱਦਾਂ ਸਾਡੀ ਕੰਪਨੀ ਦਾ ਰੂਲ ਆ। ਤੇ ਫਿਰ ਮੈਂ ਇੰਟੀਰੀਅਰ ਹੈਲਥ ਦੇ ਮੈਨੇਜਮੈਂਟ ਟੀਮ ਨੂੰ ਸੱਦਿਆ, ਉਹ ਆ ਰਹੇ ਸੀਗੇ ਤੇ ਇਹ ਬੰਦਾ ਇੱਕ ਇਹਨਾਂ ਦਾ ਬੰਦਾ ਵਾਪਸ ਆਇਆ ਤੇ ਆ ਕੇ ਉਹ ਰਿਪੋਰਟਰ ਨੂੰ ਕੁਛ ਬੋਲਣ ਲੱਗ ਪਿਆ। ਅੱਛਾ। ਤੇ ਉਹਨੂੰ ਲਾਈਕ ਅਗਰੈਸਿਵ ਜਿਹਾ ਹੋਣ ਲੱਗ ਪਿਆ ਉਹਦੇ ਵੱਲ ਨੂੰ, ਤੇ ਫਿਰ ਮੈਂ ਉਸ ਬੜੇ ਸਟੈਪ ਇਨ ਹੋਇਆ ਤੇ ਮੈਂ ਉਹਨਾਂ ਫਿਰ ਉਹਨੂੰ ਕਿਸੇ ਤਰੀਕੇ ਨਾਲ ਉਹਨੂੰ ਰੋਕਿਆ ਠੀਕ ਆ। ਤੇ ਜਿੱਦਾਂ ਹੁਣ ਉਹ ਤੁਸੀਂ ਦੇਖ ਰਹੇ ਹੋਣੇ ਵੀਡੀਓ ਚ ਕਿ ਉਹ ਥੋੜੇ ਜਿਹਾ ਪ੍ਰੋਪਰਟੀ ਵੱਲ ਨੂੰ ਵੱਧ ਰਿਹਾ ਜਿੱਥੋਂ ਸਾਡਾ ਵੈਕਸੀਨ ਕਲੀਨਿਕ ਸਟਾਰਟ ਹੁੰਦਾ ਵਾ ਰਾਈਟ। ਤੇ ਫਿਰ ਮੈਂ ਉਹਨੂੰ ਕਿਹਾ ਕਿ ਜਸਟ ਲਾਈਕ ਗੋ ਬੈਕ ਯੂ ਨੋ ਗੈਟ ਬੈਕ, ਤੇ ਫਿਰ ਉੱਥੋਂ ਵੀਡੀਓ ਤੁਸੀਂ ਸਾਰੀ ਅੱਗੇ ਦੇਖ ਰਹੇ ਹਾਂ, ਉਹ ਰਿਪੋਰਟਰ ਨੇ ਹੀ ਵੀਡੀਓ ਸ਼ੂਟ ਕੀਤੀ ਸਾਰੀ, ਤੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਮੇਰੀ ਵੀਡੀਓ ਬਣਾ ਰਹੇ ਆ ਅੰਟਿਲ ਇਟ ਵਾਸ ਨੈਕਸਟ ਡੇ ਜਦੋਂ ਇਹ ਨਿਊਜ਼ ਤੇ ਉਹਨੇ ਪਾਤੀ ਜਾ ਕੇ, ਕਿਉਂਕਿ ਉਹਨੇ ਕੈਮਰਾ ਲੁਕੋ ਲਿਆ ਸੀਗਾ ਸਾਰਾ ਕੁਛ ਫੋਨ ਤੋਂ ਬਾਅਦ ਚ, ਬਾਕੀ ਜੋ ਕੁਛ ਹੋਇਆ ਤੁਸੀਂ ਸਾਰਾ ਉਹ ਦੇਖ ਰਹੇ ਹਾਂ ਉਸ ਵੀਡੀਓ ਚ, ਸਾਨੂੰ ਦੇਖਦਾ ਵਾ ਕਿ ਹਾਂ ਐਕਚੁਲੀ ਹੋਇਆ ਕੀ ਸੀਗਾ, ਕਿਸ ਤਰੀਕੇ ਨਾਲ ਉਹ ਮੈਨੂੰ ਕਹਿ ਰਿਹਾ ਗੋ ਬੈਕ ਟੂ ਯਰ ਕੰਟਰੀ। ਉਹ ਜਸਟ ਆਈ ਥਿੰਕ ਮੈਨੂੰ ਐਗਰੈਵ ਲਾਈਕ ਪ੍ਰੋਵੋਕ ਕਰਦਾ ਸੀਗਾ ਕਿ ਮੈਂ ਫਿਜ਼ੀਕਲੀ ਯੂ ਨੋ ਹੋਵਾਂ ਤੇ, ਬਟ ਐਜ਼ ਅ ਸਿਕਿਉਰਿਟੀ ਗਾਰਡ ਯੂ ਨੋ ਸਾਨੂੰ ਆਲਵੇਜ਼ ਇਹੀ ਹੁੰਦਾ ਕਿ ਇਸ ਚੀਜ਼ਾਂ ਨੂੰ ਡੀਐਸਕਲੇਟ ਕਰਕੇ ਤੇ ਕਿਸ ਤਰੀਕੇ ਨਾਲ ਇਗਨੋਰ ਕਰਕੇ ਉਹਨੂੰ ਕੂਲ ਡਾਊਨ ਕਰਕੇ ਤੇ ਉਹਨੂੰ ਫਿਨਿਸ਼ ਕਰੀਏ, ਤਾਂ ਕਰਕੇ ਆਈ ਥਿੰਕ ਬੈਸਟ ਉੱਥੇ ਆਪਸ਼ਨ ਇਹੀ ਸੀਗਾ ਕਿ ਉਸ ਚੀਜ਼ ਨੂੰ ਇਗਨੋਰ ਕਰਕੇ ਤੇ ਬੰਦੇ ਨੂੰ ਤੇ ਦੇਖਣ 10-15 ਸੈਕਿੰਡ ਬਾਅਦ ਬੰਦਾ ਚੱਲ ਵੀ ਜਾਂਦਾ ਵਾ। ਤੇ ਅਨਮੋਲ ਉਹ ਐਂਟਰ ਹੋ ਰਿਹਾ ਸੀ ਵੈਕਸੀਨ ਸਾਈਟ ਤੇ ਬੰਦਾ, ਉਹਦੇ ਹੱਥ 'ਚ ਕੀ ਫੜਿਆ ਹੋਇਆ ਸੀ? ਉਹਦੇ ਹੱਥ ਵਿੱਚ ਇੱਕ ਕੈਮਰਾ ਸੀਗਾ ਛੋਟਾ ਜਿਹਾ, ਉਹ ਜਿਹੜਾ ਛੋਟਾ ਜਿਹਾ ਉਹਦਾ ਯੂਟਿਊਬ ਚੈਨਲ ਵੀ ਆ, ਤੇ ਉਹ ਯੂਟਿਊਬ ਚੈਨਲ ਤੇ ਆਈ ਥਿੰਕ ਇੱਦਾਂ ਵੀਡੀਓ ਬਸ ਸ਼ੂਟ ਕਰਕੇ ਤੇ ਪਾ ਦਿੰਦਾ ਵਾ, ਤੇ ਉਹ ਸਾਈਟ ਤੇ ਐਂਟਰ ਹੋ ਹੀ ਨਹੀਂ ਸਕਦੇ ਸੀਗੇ, ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਸਾਰੇ ਰੂਲਸ ਪਤਾ ਵਾ ਕਿ ਅਸੀਂ ਜੇ ਇਹਨਾਂ ਦੀ ਸਾਈਟ ਤੇ ਗਿਆ ਤਾਂ ਆਫਕੋਰਸ ਪੁਲਿਸ ਨੇ ਅਰੈਸਟ ਕਰ ਲੈਣਾ ਰਾਈਟ। ਤੇ ਉਹ ਜਸਟ ਲਾਈਕ ਹਰ ਇਕੱਲੇ ਇਕੱਲੇ ਬੰਦੇ ਨੂੰ ਜਿਹੜੇ ਵੀ ਆ ਰਹੇ ਸੀਗੇ ਉਹ ਜਸਟ ਲਾਈਕ ਉਹਨੇ ਪ੍ਰੋਪਰਟੀ ਲਾਈਨ ਤੇ ਹੀ ਖੜੇ ਸੀਗੇ, ਉਹਨਾਂ ਨੂੰ ਪਤਾ ਇਹੀ ਲਾਈਨ ਆ, ਇਸ ਤੋਂ ਅੱਗੇ ਸੀ ਨਹੀਂ ਵਧਣਾ ਹੈਗਾ। ਤੇ ਇਕੱਲੇ ਇਕੱਲੇ ਬੰਦੇ ਨੂੰ ਰੋਕ ਕੇ ਤੇ ਵੈਕਸੀਨ ਨਾ ਲਓ, ਵੈਕਸੀਨ ਜ਼ਹਿਰ ਆ ਐਵਰੀਥਿੰਗ ਯੂ ਨੋ। ਤੇ ਜਿਹੜੇ ਬੰਦੇ ਲੈ ਕੇ ਆ ਰਹੇ ਸੀਗੇ ਉਹਨਾਂ ਨੂੰ ਫਿਰ ਉਹਨਾਂ ਦੀ ਹੋਰ ਜਿਹੜੇ ਬੰਦੇ ਬਾਕੀ ਸਾਰੇ ਵਾਪਸ ਆ ਗਏ, ਫਿਰ ਉਹ ਸਪੀਕਰ ਸਪੂਕਰ ਲੈ ਕੇ ਨੋ ਮਾਈਕ ਤੇ ਜਿਹੜੇ ਬੰਦੇ ਵੈਕਸੀਨ ਲੈ ਕੇ ਜਾ ਰਹੇ ਸੀ ਉਹਨਾਂ ਨੇ ਕਹਿੰਦੇ ਯੂ ਗਾਇਜ਼ ਆਰ ਸਟੂਪਿਡ ਯੂ ਨੋ ਤੁਸੀਂ ਮਰ ਜਾਣਾ ਇੱਦਾਂ ਉੱਦਾਂ ਰਾਈਟ। ਤੇ
सुपरवाइजर भी आया दसिया कि उन्हें मेरे बारे इदा बोलिया राइट बट पुलिस ने कोई भी कुछ भी नहीं किया उन्होंने बंद लाइक नॉट इवन ए सिंगल वर्ड बस उ बैठे दे दे रहे कुछ समय बस टाइम बाद फिर चले गए पोलिटिकल पार्टी का प्रेशर पै रहा राइट सो हुण जाके उन्होंने कितने इन्वेस्टिगेशन स्टार्ट की थी। अच्छा मैनू पता बीइंग ए स्टूडेंट LMIA वर्क परमिट काम बहुत मुश्किलों के लंघते हो तो वह मुश्किलों नू तुसी समझते नहीं उस दिन जब उन्हें कहा भी तेरा ये देश नहीं है उस समय बैगानगी लगी कि नहीं लगी वो जो उन्हें वो किया राइट ऑफ कोर्स उन्हें ऐस करके ही किया सी आई एम प्रीटी श्योर कि जिदा मैं उन्हें क्योंकि उनको कैमरा सी ऑफ कोर्स राइट ठीक है वो चाहता सी कि मैं उसके बारे कुछ बोला ठीक है या मैं उसके साथ फिजिकल होवां वो कैमरे से रिकॉर्ड करे फिर अगे सबूत किस तरीके अगे कुछ करे राइट क्योंकि वह बंदा वो पहला भी हिस्ट्री रह चुकी है ठीक है वो जिदा जो तुम गड्डी स्पीडिंग करते पे हैं तो वह बंदा चेज करता थानू चेज करके कैमरा वीडियो बना राइट जो तुम गलत थान पार्किंग लाई है उन्हें ता आना गड्डी स्क्रैच करके चल जानी है राइट तो रिकॉर्ड भी करता इदा नहीं है कि वो बिना रिकॉर्ड अपना हम जिदा हम सारा कुछ होया हूँ उन्हें यूट्यूब चैनल भी अपना सारा वीडियो डिलीट करती है फेसबुक से भी सारा कुछ डिलीट करता वा सो आई थिंक वो बंदा थोड़ा मैंटली थोड़ा जहा इल आई थिंक बट जो सारा कुछ कह रहे थे ही वॉज फाइन यू नो एंड हम यहोजे बंदे कुछ कहते हैं राइट चलो बुरा तो लगता ही है बट यहोजे बंदे जेडे पहला भी बहुत कुछ कर चुके हैं किसी होर भी नॉर्मल पब्लिक भी हरास करते राइट इना आई थिंक इन्होंने बंद का बुरा तो नहीं गुस्सा तो नहीं आता इन्ना ज्यादा है लाइक ऑफकोर्स आता तो है सिचुएशन जो कहें जिदा ए जे हम कभी एक बार मैंने पहला भी किसी होमलैस परसन ने भी जिदा कह चुके जो लाइक ड्रग एडिक्ट घट गिणती भी बहुत होंगे आई है यूपी चाहता बहुत इन महसूस करते होवोंगे जब आए होवोंगे चाहे उत्थे नेड़े दी कम्युनिटी चंगी भी है पर हुण उत्थे भी इहो जिहा कुछ चल रहा है बीइंग ए सिख ते सरदार दे तौर ते भारत दे विच भी ये तजर्बे होए ने चाहे जून नवंबर च होए ने चाहे 84 चाहे तुसी छोटे हो पर ये देश दे विच इह जिहा सोचा नहीं होना कदे जद हुंदा जदे पता लगदा है पर बहुतात चंगे बहुत ने मतलब जे देखा जाए हुण पहला दिन सिक्योरिटी बहुत वड्डी तुहाडी कंपनी है जिहड़े तुहाडे इंचार्ज होणगे मैनेजर होणगे उह इत्थे दे लोक ने ते ओवरऑल फिर क्या मन दे विच की आया मलाल मतलब उस तो बाद दी सोचनी दा की बनया एकदम होया फिर जदों आ वीडियो वायरल हुई है राइट सो नेक्स्ट डे तो ही जदा कई लोकां ने जदा मेरे आइडिया मेंशन करने शुरू करती है राइट कमेंट आं क्योंकि बहुत जिथे भी जाना मैसेज आ मैं सोचिया नहीं सी कि एड्डा वड्डा होगा इह ते फेसबुक ते सर्च कर लो खाली जस्ट कोलोना सिक्योरिटी गार्ड या कला सिक्योरिटी गार्ड अनमोल सिंह ते उस सारिया वीडियो सारे ही जिन्हें न्यूज चैनल सारे इतने लाइक इन मुकते नहीं थे जो उन्होंने थले कॉमेंट जिदा कॉमेंट लोग करते राइट इस तरीके उन्होंने मेरी आईडी उडी मिली राइट ठीक है इंस्टाग्राम से मैसेंजर से उन्होंने मैंने मैसेज किया राइट मोस्टली कनेडियन ही थे ठीक है तो कनेडियन का सारे का यही थी क्योंकि ऑफकोर्स उन्होंने मेरे जिदा इंटरव्यू देखे होर भी जिदा टीवी से भी देखे आ उन्होंने पता वा कि मैं लॉ इनफोर्समेंट जाना या उन्होंने अभी मैं 4 साल हो मैं वेलकम फील नहीं करता राइट उन्होंने सारे ने मैंने अही मैसेज किए सेम सारे ऑलमोस्ट होंगे थे कि यू आर वेलकम इन कैनेडा यू आर मोर कनेडियन दैट गाय जो बंदा सी ब्रूस जिहदा नाम आ एंड वी नीड पीपल लाइक यू हियर लाइक वी नीड नेबर्स लाइक यू वी नीड पीपल लाइक यू इन पुलिस सो लाइक डोंट एवर थिंक ऑफ लिविंग कैनेडा इदा उस मोस्टली पीपल दे बंदिया दे जिहड़े कॉमेंट सीगे इदा दे ही इदा दे मैसेज आए आ सो आई थिंक वो चीज देख के चंगा लगा कि हाँ सारे लोग सपोर्ट करते अपनी कम्युनिटी तो करते ही करते प्लस जेडे गोरे है वो भी सपोर्ट कर रहे इस चीज की सो उस तो बाद थोड़ा चंगा लगा फिर जॉन हॉर्गन ने कॉल की राइट तो
ਬਾਕੀ ਹੁਣ ਪ੍ਰਾਈਮ ਮਿਨਿਸਟਰ ਟਰੂਡੋ ਨੇ ਵੀ ਆਪਣੇ ਟਵੀਟ ਕੀਤਾ, ਰੀਨੋ ਹਰਜੀਤ ਸੱਜਣ ਨੇ, ਸਾਰੇ ਨੇ ਜਿੱਦਾਂ ਸਾਰੀ ਅਫਕੋਰਸ ਪਤਾ ਲੱਗਦਾ ਕਿ ਸਾਰੇ ਲੋਕੀ ਇਕੱਠੇ ਹੋ ਕੇ ਆ ਰਹੇ ਆ ਰਾਈਟ। ਹੁਣ ਇੱਕ ਦੋ ਬੰਦਿਆਂ ਕਰਕੇ ਸਾਰਾ ਕੁਛ ਨੀ ਚੇਂਜ ਹੋ ਜਾਂਦਾ ਰਾਈਟ। ਇੱਕ ਹੁਣ ਜੇ ਇੱਕ ਜਿੱਦਾਂ ਹਜੇ ਮੈਂ ਵੈਕਸੀਨ ਕਲੀਨਿਕ ਕੰਮ ਕਰਦਾ, ਲੋਕੀ ਆਉਂਦੇ ਆ ਹਜੇ ਪਛਾਣਦੇ ਰਾਈਟ ਕਿ ਆਰੀਅਨ ਮੋਹਨ ਸਿੰਘ ਸੇਮ ਗਾਇ ਫਰੋਮ ਦਾ ਨਿਊਜ਼, ਫਿਰ ਮੈਂ ਕਹਿੰਦਾ ਹਾਂ ਤੇ ਉਹ ਕਹਿੰਦੇ ਆ ਕਿ ਦੈਟ ਗਾਇ ਡਜ਼ਨਟ ਸਪੀਕ ਫੋਰ ਅਸ, ਕਿ ਇੱਕ ਬੰਦਾ ਕੈਨੇਡਾ ਬਾਰੇ ਸਾਰਾ ਕੁਛ ਨਹੀਂ ਜੱਜ ਕਰ ਸਕਦਾ ਇਸ ਤੈਨੂੰ ਚਾਹੁੰਦੇ ਆ ਕਿ ਨਹੀਂ ਚਾਹੁੰਦੇ ਆ। ਯੂ ਆਰ ਵੈਲਕਮ ਹੇਅਰ। ਸੋ ਆਈ ਥਿੰਕ ਇੰਨਾ ਬੁਰਾ ਨਹੀਂ ਲੱਗਾ, ਚਲੋ ਉਸ ਵੇਲੇ ਹੋਇਆ ਬੁਰਾ ਲੱਗਾ ਰਾਈਟ, ਬਟ ਜਿੱਦਾਂ ਹੁਣ ਸਪੋਰਟ ਮਿਲਦੀ ਪਈ ਆ ਆਈ ਥਿੰਕ ਇਟ ਮੇਕਸ ਮੀ ਫੀਲ ਗੁੱਡ ਆਈ ਗੈਸ। ਅਖੀਰ 'ਚ ਹੁਣ ਤੱਕ ਦਾ ਜ਼ਿੰਦਗੀ ਦਾ ਤਜ਼ਰਬਾ, ਮੁਸ਼ਕਲ ਦੇ ਸਮੇਂ ਅਤੇ ਇਰਾਦੇ ਬੁਲੰਦ, ਇਹਦੇ ਬਾਰੇ ਅਖੀਰ 'ਚ ਸੁਣਨ ਵਾਲਿਆਂ ਨੂੰ ਅਨਮੋਲ ਕੀ ਕਹਿਣਾ ਚਾਹੁੰਦੇ? ਆਈ ਥਿੰਕ ਇਹੀ ਆ ਕਿ ਚਲੋ ਏਦਾਂ ਦੇ ਕੇਸਿਸ ਹੋ ਜਾਂਦੇ ਆ ਰਾਈਟ। ਹੁਣ ਐਜ਼ ਅ ਸਿਕਿਉਰਿਟੀ ਪਰਸਨਲ ਤੁਹਾਨੂੰ ਏਦਾਂ ਦੀ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਰਾਈਟ। ਬੈਸਟ ਹੋਊਗਾ ਥੋੜਾ ਬਹੁਤਾ ਜੇ ਛੋਟੀ ਮੋਟੀ ਚੀਜ਼ ਦਾ ਇਗਨੋਰ ਕਰੋ ਰਾਈਟ। ਬਾਕੀ ਆਪਣੇ ਕੈਨੇਡੀਅਨ ਕੌਨਸਟੀਟਿਊਸ਼ਨ ਵਿੱਚ ਅਫਕੋਰਸ ਇਹਦਾ ਹੈਗਾ ਵੇ ਹੇਟ ਕ੍ਰਾਈਮ ਰਾਈਟ, ਤੇ ਜੇ ਜੇ ਕੋਈ ਬੰਦਾ ਜ਼ਿਆਦਾ ਕਹਿੰਦਾ ਤੁਸੀਂ ਉਸ ਚੀਜ਼ ਦੀ ਕੰਪਲੇਂਟ ਕਰ ਸਕਦੇ ਆ। ਪਲੱਸ ਤਾਂ ਲਾਈਕ ਉਹ ਬੰਦਾ ਜਿਹੜਾ ਵੀ ਕਹਿੰਦਾ ਆਈ ਥਿੰਕ ਹੀ ਕੈਨ ਗੋ ਟੂ ਜੇਲ ਨੋਟ ਮੋਰ ਦੈਨ 2 ਈਅਰਸ। ਆਈ ਥਿੰਕ ਬੈਸਟ ਇਹੀ ਆ ਕਿ ਜੇ ਤੁਸੀਂ ਇੱਥੇ ਰਹਿੰਦੇ ਆ ਰਾਈਟ, ਮਿਹਨਤ ਕਰਨੀ ਪੈਣੀ ਆ ਰਾਈਟ, ਠੀਕ ਆ। ਤੇ ਲੋਕੀ ਕੁਛ ਨਾ ਕੁਛ ਥੋੜੇ ਬਹੁਤ ਲੋਕੀ ਹੈਗੇ ਜਿਹੜੇ ਤੁਹਾਨੂੰ ਡੀਮੋਟੀਵੇਟ ਕਰਨ ਦੀ ਕੋਸ਼ਿਸ਼ ਜਾਂ ਨੈਗੇਟਿਵਿਟੀ ਪਾਉਣ ਦੀ ਕੋਸ਼ਿਸ਼ ਕਰ ਸਕਦੇ ਆ ਰਾਈਟ, ਬਟ ਮੋਸਟਲੀ ਪੀਪਲ ਇੱਥੇ ਸਪੋਰਟਿਵ ਆ। ਆਪਾਂ ਨੂੰ ਆਈ ਥਿੰਕ ਸਪੋਰਟ ਹੀ ਚਾਹੀਦੀ ਆ ਮੇਨ ਤਾਂ ਰਾਈਟ। ਹੁਣ ਇੱਕ ਦੋ ਬੰਦੇ ਪਿੱਛੇ ਖਿੱਚਣ ਵਾਲੇ ਹੁੰਦੇ ਆ ਰਾਈਟ, ਬਟ ਜੇ 99% ਲੋਕੀ ਸਪੋਰਟ ਕਰਦੇ ਪਏ, ਆਈ ਥਿੰਕ ਵੀ ਹੈਵ ਟੂ ਗੋ ਵਿਦ ਦ ਫਲੋ। 99% ਜੇ ਸਪੋਰਟ ਕਰਦੇ ਪਏ ਵਧੀਆ, ਬਟ ਆਈ ਥਿੰਕ ਇਨੋਵੇਸ਼ਨ ਬਾਰੇ ਆਈ ਥਿੰਕ ਮੋਰ ਐਜੂਕੇਸ਼ਨ ਮਿਲਣੀ ਚਾਹੀਦੀ ਹੈ ਲੋਕਾਂ ਨੂੰ ਰਾਈਟ। ਲੋਕਾਂ ਨੂੰ ਮੋਰ ਇਨਕਲੂਸਿਵ ਹੋਣਾ ਚਾਹੀਦਾ ਕਿ ਹਾਂ ਜੇ ਹੁਣ ਆਪਾਂ ਕਹਿੰਦੇ ਪਏ ਕਿ ਮਲਟੀਕਲਚਰਲ ਸੁਸਾਇਟੀ ਆ, ਤੇ ਆਪਾਂ ਨੂੰ ਉਸ ਹਿਸਾਬ ਨਾਲ ਰਹਿਣਾ ਵੀ ਚਾਹੀਦਾ, ਕਿਉਂਕਿ ਕੈਨੇਡਾ ਵਿੱਚ ਸਾਰੇ ਅਫਕੋਰਸ ਜੇ ਅਨਲੈਸ ਯੂ ਆਰ ਨੇਟਿਵ ਅਮੈਰੀਕਨ ਰਾਈਟ, ਸਾਰੇ ਇੱਥੇ ਇਮੀਗ੍ਰੈਂਟ ਹੀ ਆ, ਠੀਕ ਆ। ਜੇ ਕੋਈ ਕੋਈ ਇੰਗਲੈਂਡ ਤੋਂ ਆਇਆ, ਯੂਰਪ ਕੰਟਰੀਆਂ ਤੋਂ ਆਇਆ ਰਾਈਟ, ਉਹ ਪਹਿਲਾਂ ਸੈਟਲ ਹੋਏ ਆ, ਆਪਾਂ ਥੋੜਾ ਜਿਹਾ ਬਾਅਦ 'ਚ ਆਏ ਆ ਰਾਈਟ, ਪਰ ਬਾਕੀ ਸਾਰੇ ਇੱਥੇ ਇਮੀਗ੍ਰੈਂਟ ਆ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਆਈ ਥਿੰਕ ਦੇਰ ਇਜ਼ ਜਸਟ ਲਾਈਕ ਆ ਥੋੜੀ ਜਿਹੀ ਲੈਕ ਆਫ ਨੌਲੇਜ ਹੈਗੀ ਆ ਜਿਹੜੀ ਲੋਕਾਂ 'ਚ, ਤਾਂ ਕਰਕੇ ਇੱਦਾਂ ਦੇ ਕੇਸਿਸ ਹੋ ਰਹੇ ਆ। ਬਾਕੀ ਲੋਕੀ ਸਪੋਰਟ ਕਰਦੇ ਆ, ਜੇ ਹੁਣ ਜਿੱਦਾਂ ਹੁਣ ਆਹ ਵੀਡੀਓ ਵਾਇਰਲ ਹੋਈ ਆ, ਇੰਨੀ ਸਪੋਰਟ ਮਿਲੀ ਆ, ਲਾਈਕ ਮੈਂ ਕਦੀ ਸੋਚਿਆ ਨਹੀਂ ਸੀਗਾ ਰਾਈਟ। ਸੋ ਆਈ ਥਿੰਕ ਕਿਸੇ ਵੀ ਇੱਕ ਦੋ ਬੰਦੇ ਕਰਕੇ ਆਪਣੇ ਆਪ ਨੂੰ ਡੀਮੋਟੀਵੇਟ ਨਾ ਕਰੋ ਰਾਈਟ। ਅਤੇ ਉਹ ਦਿਨ ਦੀ ਮੈਂ ਉਡੀਕ ਕਰਾਂਗਾ ਜਿਸ ਦਿਨ ਤੁਸੀਂ ਲਾ ਇਨਫੋਰਸਮੈਂਟ ਚਲੇ ਗਏ ਅਤੇ ਦੁਬਾਰਾ ਫਿਰ ਇਸੇ ਰੇਡੀਓ 'ਤੇ ਆਪਾਂ ਇੰਟਰਵਿਊ ਕਰਨੀ ਆ। ਸ਼ੁਭ ਸ਼ਾਮ। ਥੈਂਕ ਯੂ ਜੀ, ਥੈਂਕ ਯੂ ਸੋ ਮਚ, ਧੰਨਵਾਦ। ਅਨਮੋਲ ਸਿੰਘ ਜੀ ਗੱਲਬਾਤ ਕਰ ਰਹੇ ਸੀ। ਬਿਪਨਦੀਪ ਖੁਰਾਣਾ ਜੀ, ਲਾਈਨ ਨੰਬਰ 2। ਹਾਂਜੀ, ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਮੈਂ ਥੋੜੇ ਜਿਹੇ ਸ਼ਬਦਾਂ 'ਚ ਕਹਿਣਾ ਚਾਹੁੰਗਾ ਕਿ ਇਹ ਆਪਣਾ ਵੀਰ ਬਹੁਤ ਵਧੀਆ ਇੱਕ ਐਗਜ਼ਾਮਪਲ ਹੈ ਸਾਡੀ ਜ਼ਿੰਦਗੀ 'ਚ। ਰੋਜ਼ ਕੁਛ ਨਾ ਕੁਛ ਇਹੋ ਜਿਹਾ ਹੁੰਦਾ ਜਿਹਦੇ ਨਾਲ ਅਸੀਂ ਕਿਤੇ ਨਾ ਕਿਸੇ ਐਕਸਟਰਨਲ ਫੈਕਟਰ ਨੂੰ, ਕੋਈ ਕੋਈ ਇਨਸਾਨ ਹੈ, ਕੋਈ ਚੀਜ਼ ਹੈ ਜਿਹਦੇ 'ਤੇ ਅਸੀਂ ਜਿਹਨੂੰ ਅਸੀਂ ਪਾਵਰ ਦੇ ਦਿੰਦੇ ਹਾਂ ਸਾਨੂੰ ਗੁੱਸਾ ਚੜਾਉਣ ਦੀ। ਤੇ ਇਹ ਮੈਂ ਬਚਪਨ ਦੀ ਆਪਣੀ ਛੋਟੀ ਜਿਹੀ ਇੰਸੀਡੈਂਟ ਦੱਸਦਾ ਕਿ ਜਦੋਂ ਕੋਈ ਇਹੋ ਜਿਹਾ ਕੋਈ ਇੱਕ ਮੈਂਟਲੀ ਇਲ ਬੰਦਾ ਜਦੋਂ ਆ ਕੇ ਕੋਈ ਭੜਕਾਊ ਜੀ ਗੱਲਾਂ ਕਰਨ ਲੱਗ ਜਾਵੇ ਜਾਂ ਤੁਹਾਨੂੰ ਗਾਲਾਂ ਕੱਢਣ ਲੱਗ ਜਾਵੇ, ਬਜ਼ੁਰਗ ਮੇਰੇ ਨਾਲ ਸੀ ਤੇ ਮੈਂ ਉਹਨਾਂ ਨੇ ਕਿਹਾ ਕਹਿੰਦੇ ਚਲੋ ਛੱਡੋ ਪਰਾ ਭੋਲਾ ਹੈ। ਸੋ ਇੱਕ ਕੰਪੈਸ਼ਨ ਹੈ ਜਿਹੜਾ, ਦਇਆ ਭਾਅ ਜਿਹੜਾ ਆਪਾਂ ਨੂੰ ਇੱਕ ਆਪਣੀ ਵਿਰਾਸਤ 'ਚ ਮਿਲਿਆ, ਸੋ ਉਹਦਾ ਇੱਕ ਬੜਾ ਵਧੀਆ ਐਗਜ਼ਾਮਪਲ ਹੈ ਇਹ ਕਿ ਕਈ ਵਾਰੀ ਕਿਸੇ ਨੂੰ ਇਗਨੋਰ ਤਾਂ ਚਲੋ ਨਹੀਂ ਹੁੰਦਾ, ਔਖਾ ਹੁੰਦਾ, ਗੁੱਸਾ ਚੜ੍ਹਦਾ ਬੰਦੇ ਨੂੰ, ਪਰ ਜਿਹੜਾ ਦਇਆ ਭਾਵ ਹੈ ਨਾ ਕਿ ਬੰਦਾ ਯਾਰ ਇਹ ਵੀ ਇਹ ਅਣਜਾਣ ਹੈ, ਇਹਨੂੰ ਪਤਾ ਨੀਗਾ, ਕਿਤੇ ਨਾ ਕਿਤੇ ਉਹ ਇਗਨੋਰ ਕਰਨਾ ਵੀ ਕਿਤੇ ਜ਼ਰੂਰੀ ਹੋ ਜਾਂਦਾ ਜੇ ਅਸੀਂ ਭੜਕਣੀ ਲੱਗ ਜਾਈਏ, ਗੁੱਸਾ ਹੀ ਆਪਣੇ ਆਪ ਨੂੰ ਚੜ੍ਹ ਜਾਈਏ, ਤੇ ਉਹ ਕਿਤੇ ਨਾ ਕਿਤੇ ਪ੍ਰੋਡਕਟਿਵ ਨਹੀਂ ਹੈ, ਪੋਜ਼ਿਟਿਵ ਨਹੀਂ ਹੈ। ਤੇ ਇਹ ਵੀਰ ਬਹੁਤ ਵਧੀਆ ਐਗਜ਼ਾਮਪਲ ਹੈ ਉਸ ਪੋਜ਼ਿਟਿਵਿਟੀ ਦਾ। ਮੈਂ ਕਹਿੰਦਾ ਬਿਲਕੁਲ ਠੀਕ ਹੈ, ਅਗਲੇ ਤੇ ਤਰਸੇ ਕਰ ਸਕਦੇ ਹੋ ਤੁਸੀਂ ਇਹੋ ਜਿਹੇ ਬੰਦੇ ਤੇ, ਇਹ ਬਹੁਤ ਵੱਡੀ ਗੱਲ ਹੈ ਤੁਹਾਡੀ। ਹਾਂਜੀ, ਬਹੁਤ ਵੱਡੀ ਗੱਲ, ਬਿਲਕੁਲ ਜੀ। ਧੰਨਵਾਦ ਬਿਪਨ, ਥੈਂਕ ਯੂ। ਬਿਪਨਦੀਪ ਖੁਰਾਣਾ ਜੀ ਗੱਲ ਕਰਦੇ ਸੀ। ਹੁਣੇ ਮੁੜ ਕੇ ਆਇਆ ਤੁਹਾਡੇ ਸਿਕਿਉਰਿਟੀ 'ਚ ਕੰਮ ਕਰਦੇ ਬਹੁਤ ਲਿਸਨਰਸ ਨੇ, ਵੈਸੇ ਤਾਂ ਜ਼ਿਆਦਾ ਸੁੱਤੇ ਪਏ ਹੁੰਦੇ ਨੇ ਫਿਰ ਯੂਟਿਊਬ 'ਤੇ ਪ੍ਰੋਗਰਾਮ ਸੁਣਦੇ ਆ, ਪਰ ਜੇ ਕੋਈ ਜਾਗਦਾ ਹੋਵੇ ਤੇ ਜਾਗਦਾ ਹੋਵੇ ਜਾਂ ਫਿਰ ਕਿਸੇ ਨੇ ਹੋਰ ਇਸ ਦੇ ਬਾਰੇ ਗੱਲਬਾਤ ਕਰਨੀ ਹੋਵੇ, ਜਿਹੜੀ ਅਨਮੋਲ ਉਹਨਾਂ ਨੇ ਦੇ ਨਾਲ ਹੋਈ ਹੈ ਗੱਲ, ਤਾਂ ਵਪਾਰਕ ਸੰਦੇਸ਼ਾਂ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦਾ ਮੈਂ ਹੁਣੇ ਹੀ ਵਾਪਸ ਆ ਕੇ। ਅਤੇ ਸਿਕਿਉਰਿਟੀ ਵਾਲਿਆਂ ਨੂੰ ਵੀ ਕੁਛ ਬੇਨਤੀ, ਮੈਂ ਭਾਈਚਾਰੇ ਦੇ ਵਿੱਚ ਜਿਹੜਾ ਸਿਕਿਉਰਿਟੀ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਕੁਛ ਕਰਨਾ ਚਾਹੁੰਦਾ ਹੱਥ ਜੋੜ ਕੇ। ਲਾਈਨ ਨੰਬਰ 1, ਤੁਸੀਂ ਏਅਰ ਤੇ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਮੈਂ ਵੀ ਇੱਕ ਇੰਸੀਡੈਂਟ ਸ਼ੇਅਰ ਕਰਨਾ ਚਾਹੁੰਦਾ। ਕਰੋ ਜੀ। ਮੈਂ ਨਾ ਇੱਕ ਇੱਥੇ ਸਟੋਰ ਤੇ ਕੰਮ ਕਰਦਾ ਸੀ
ਅੱਛਾ ਜੀ ਤੇ ਸਿਕਿਉਰਿਟੀ ਗਾਰਡਸ ਮੈਂ ਜੋ ਜੁਆਇਨ ਕੀਤਾ ਨਾ ਤੇ ਇੱਕ ਮਤਲਬ ਵਾਈਟ ਲੇਡੀ ਸੀ ਉੱਥੇ ਕੰਮ ਕਰਦੀ ਸੀ ਉਹ ਸਟਾਰਟਿੰਗ ਸਟਾਰਟਿੰਗ ਨਾ ਮੈਨੂੰ ਮਤਲਬ ਕਿ ਜਿਵੇਂ ਹੁੰਦਾ ਨੀ ਨਵੇਂ ਬੰਦੇ ਨੂੰ ਜੱਜ ਕਰਨਾ ਜਾਂ ਵੀ ਉਹਨੂੰ ਉਹਦੀਆਂ ਡਿਊਟੀਜ਼ ਦੱਸਣ ਲੱਗ ਪਈ ਤੇ ਮੈਨੂੰ ਮੇਰੀਆਂ ਡਿਊਟੀਜ਼ ਦੱਸੀ ਜਾਵੇ ਤੇ ਮੈਂ ਥੋੜਾ ਚਿਰ ਥੋੜੇ ਦਿਨ ਵੇਟ ਕੀਤੀ ਤੇ ਮੈਂ ਉਹਨੂੰ ਇੱਕ ਦਿਨ ਕਿਹਾ ਮੈਂ ਕਿਹਾ ਦੇਖ ਤੂੰ ਸਟੋਰ ਦਾ ਕੰਮ ਕਰਦੀ ਆ ਤੈਨੂੰ ਤੇਰੀ ਡਿਊਟੀਜ਼ ਪਤਾ ਮੈਂ ਸਿਕਿਉਰਿਟੀ ਦਾ ਕੰਮ ਕਰਦਾ ਮੈਨੂੰ ਮੇਰੀ ਡਿਊਟੀਜ਼ ਦਾ ਪਤਾ ਤੇ ਉਹ ਮੇਰੇ ਨਾਲ ਨਾ ਥੋੜੀ ਜਿਹੀ ਐਂਗਰੀ ਜਿਹੀ ਹੋ ਗਈ ਤੇ ਮੇਰੇ ਨਾਲ ਮਤਲਬ ਕਿ ਗੱਲ ਨਾ ਉਹਨੇ ਚੰਗੀ ਤਰ੍ਹਾਂ ਕਰਨੀ ਤੇ ਸਾਰਿਆਂ ਨਾਲ ਗੱਲ ਵਧੀਆ ਕਰ ਲੈਣੀ ਮੈਂ ਵੀ ਫਿਰ ਜ਼ਿਆਦਾ ਵੀ ਧਿਆਨ ਨਾ ਦਿੱਤਾ ਬਾਅਦ ਚੋ ਆ ਕੋਵਿਡ ਸਟਾਰਟ ਹੋ ਗਿਆ ਤੇ ਇੱਕ ਦਿਨ ਉਹ ਆਪਣਾ ਕਸਟਮਰ ਦੇ ਸਰਵਿਸ ਤੇ ਸੀ ਤੇ ਉਹਦੇ ਨਾਲ ਕਸਟਮਰ ਆਇਆ ਉਹ ਆਈਟਮ ਰਿਟਰਨ ਕਰਨਾ ਸਭ ਚਾਹੁੰਦਾ ਸੀ ਤੇ ਸਟੋਰ ਪਾਲਿਸੀ ਚੇਂਜ ਕੀਤੀ ਸੀ ਕਿ ਅਸੀਂ ਕੋਵਿਡ ਕਰਕੇ ਚੀਜ਼ਾਂ ਰਿਟਰਨ ਨਹੀਂ ਕਰਨੀ ਠੀਕ ਆ ਤੇ ਉਹ ਕਸਟਮਰ ਗੁੱਸੇ ਚ ਹੋ ਗਿਆ ਉਹਨੂੰ ਪੁੱਠਾ ਸਿੱਧਾ ਬੋਲਣ ਲੱਗ ਪਿਆ ਤੇ ਗਾਲਾਂ ਕੱਢਣ ਲੱਗ ਗਿਆ ਅੱਛਾ ਤੇ ਮੈਂ ਲੱਗ ਗਿਆ ਖਲੋਤਾ ਤੇ ਮੈਂ ਉਹਨੂੰ ਕਿਹਾ ਕਸਟਮਰ ਨੂੰ ਮੈਂ ਕਿਹਾ ਦੇਖ ਤੈਨੂੰ ਪ੍ਰੋਬਲਮ ਹੈ ਤੂੰ ਮੈਨੇਜਰ ਸੱਦ ਲਾ ਤੂੰ ਸਟੋਰ ਮੈਨੇਜਰ ਸੱਦ ਲਾ ਪਰ ਮੈਂ ਤੈਨੂੰ ਲੇਡੀ ਨੂੰ ਗਾਲਾਂ ਨਹੀਂ ਕੱਢਣੀਆਂ ਕਹਿੰਦਾ ਤੂੰ ਗੱਲ ਹੁੰਦਾ ਮੈਂ ਸਿਕਿਉਰਿਟੀ ਆ ਮੇਰੀ ਰਿਸਪੋਨਸੀਬਿਲਟੀ ਆ ਮੇਰੀ ਡਿਊਟੀ ਆ ਤੇ ਕਹਿੰਦਾ ਜੋ ਕੀ ਉਹ ਮੁੰਡੇ ਨੇ ਜਿੱਦਾਂ ਗੱਲਾਂ ਕੀਤੀਆਂ ਮੈਨੂੰ ਵੀ ਏਦਾਂ ਕਰਨ ਲੱਗ ਗਿਆ ਤੈਨੂੰ ਕੀ ਪਤਾ ਇੱਥੋਂ ਦਾ ਇਹ ਆ ਉਹ ਮੈਂ ਕਿਹਾ ਦੇਖ ਉਹ ਨੀ ਮੈਨੂੰ ਲੋੜ ਤੈਨੂੰ ਸ਼ੇਅਰ ਕਰਨ ਦੀ ਕਿ ਮੈਨੂੰ ਕੀ ਪਤਾ ਕੀ ਨਹੀਂ ਪਤਾ ਤੇ ਥੋੜੇ ਜਿਹੇ ਕਸਟਮਰ ਆ ਰਹੇ ਸੀ ਉਹ ਵੀ ਮਤਲਬ ਕਿ ਗੋਰੇ ਸੀ ਵਿੱਚੋਂ ਉਹ ਖੜੇ ਹੋ ਗਏ ਉਹ ਬੰਦੇ ਵੱਲ ਵੇਖਣ ਲੱਗ ਗਏ ਉਹ ਇੱਕ ਸੀ ਇੱਕ ਤੇ ਉਹਦੇ ਮਤਲਬ ਕਿ ਦਿਵਾਲੇ ਹੋ ਗਿਆ ਕੀ ਕਹਿੰਦਾ ਤੂੰ ਆਹ ਗੱਲ ਕਹੀ ਤੇ ਕਹੀ ਕਿੱਦਾਂ ਵੀ ਗੋ ਬੈਕ ਯੋਰ ਕੰਟਰੀ ਕਹਿੰਦਾ ਤੂੰ ਕੌਣ ਹੁੰਦਾ ਕਹਿੰਦਾ ਤੇਰੇ ਪਿਓ ਦੀ ਕੰਟਰੀ ਉਹਨੇ ਸਿੱਧਾ ਗਿਆ ਤੇ ਉਹ ਬਾਅਦ ਦੇ ਵਿੱਚ ਚਲੋ ਮੈਟਰ ਸੋਰਟ ਆਊਟ ਹੋ ਗਿਆ ਤੇ ਉਹ ਜਿਹੜੀ ਲੇਡੀ ਸੀ ਜਿਹੜੀ ਕੰਮ ਕਰਦੀ ਸੀ ਮੈਂ ਡਿਊਟੀ ਆਫ ਕਰ ਗਿਆ ਮੇਰੇ ਕੁਲੀਗਸ ਆਏ ਤੇ ਉਹਨਾਂ ਨੂੰ ਬਾਅਦ ਚ ਕਹਿੰਦੀ ਯੂ ਨੋ ਉਹ ਮੇਰੇ ਕਰਕੇ ਨਾ ਇੱਦਾਂ ਸਟੈਂਡ ਲਿਆ ਉਹਨੇ ਤੇ ਉਹ ਕਹਿੰਦਾ ਕੀ ਉਹ ਕਹਿੰਦਾ ਉਹ ਵੀ ਪੰਜਾਬੀ ਸੀ ਉਹ ਕਹਿੰਦਾ ਹਾਂ ਕਹਿੰਦਾ ਤੇਰੀ ਜਗ੍ਹਾ ਤੇ ਕੋਈ ਵੀ ਹੁੰਦਾ ਨਾ ਉਹਨੇ ਤਾਂ ਵੀ ਸਟੈਂਡ ਲੈਣਾ ਸੀ ਤੇ ਉਹ ਚੀਜ਼ਾਂ ਕਿ ਜਿਹੜੇ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਬੰਦਾ ਗਲਤ ਹੋ ਜੇ ਤੇ ਅਸੀਂ ਸਾਰਿਆਂ ਨੂੰ ਗਲਤ ਕਹਿਣ ਲੱਗ ਪਈਏ ਜਾਂ ਕੁਛ ਵੀ ਹੋਵੇ ਇੱਥੇ ਹਰ ਕਮਿਊਨਿਟੀ ਹੈਗੇ ਆ ਇੱਕ ਵਾਰੀ ਉਸੇ ਸਟੋਰ ਤੇ ਪੰਜਾਬੀ ਸੀ ਸੇਮ ਪ੍ਰੋਬਲਮ ਮੈਂ ਉਹਨੂੰ ਵੀ ਇਹੋ ਗੱਲ ਕਹੀ ਮੈਂ ਅੰਕਲ ਜੀ ਤੁਸੀਂ ਉਹ ਮੈਨੂੰ ਵੀ ਅੱਗੋਂ ਗਾਲਾਂ ਕੱਢਣ ਲੱਗ ਗਿਆ ਕਹਿੰਦਾ ਤੁਸੀਂ ਆ ਜਾਂਦੇ ਸਟੂਡੈਂਟ ਮੈਂ ਹਾਂ ਪਹਿਲੀ ਗੱਲ ਮੈਂ ਸਟੂਡੈਂਟ ਨਹੀਂ ਆਇਆ ਮੈਂ ਪੀ ਆਰ ਆਇਆ ਠੀਕ ਆ ਤੇ ਮੈਂ ਕਿਹਾ ਦੂਸਰੀ ਗੱਲ ਮੈਂ ਕਿਹਾ ਮੈਂ ਆਪਣੀ ਜੋਬ ਕਰਨਾ ਜੇ ਤੁਹਾਨੂੰ ਪ੍ਰੋਬਲਮ ਹੈ ਤੁਸੀਂ ਇਹਨਾਂ ਦੇ ਹੈੱਡ ਆਫਿਸ ਕੰਪਲੇਂਟ ਕਰੋ ਮੈਂ ਕਿਹਾ ਬਟ ਉਹ ਆਪਣਾ ਅਗਲੇ ਪਾਸੇ ਕੁੜੀ ਵੀ ਪੰਜਾਬੀ ਸਟੂਡੈਂਟ ਸੀ ਵਿਚਾਰੇ ਠੀਕ ਆ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਤੁਸੀਂ ਉਹਨੂੰ ਗਾਲਾਂ ਇਹਨਾਂ ਨੂੰ ਕੱਢੋ ਤੇ ਉਹ ਗਾਲਾਂ ਗੁਲਾਂ ਕੱਢ ਕੇ ਉਹ ਵੀ ਬਾਹਰ ਜਾ ਕੇ ਹੋਰ ਗਾਲਾਂ ਕੱਢੀ ਜਾਓ ਮੈਂ ਕੱਢੀ ਜਾਊ ਇਟਸ ਓਕੇ ਕੋਈ ਗੱਲ ਇਹ ਚੱਲਦਾ ਰਹਿੰਦਾ ਜੋਬ ਦੇ ਵਿੱਚ ਇਹ ਹੁੰਦਾ ਜਦੋਂ ਤੁਸੀਂ ਫੀਲਡ ਦੇ ਵਿੱਚ ਜੋਬ ਕਰਦੇ ਜੋ ਤੁਹਾਨੂੰ ਹਰ ਇੱਕ ਚੀਜ਼ ਨਹੀਂ ਪਤਾ ਹੁੰਦੀ ਕਿਉਂਕਿ ਹੁਣ ਜਿਹੜਾ ਇੰਪਲਾਈ ਆ ਉਹਨੇ ਤੇ ਕੰਪਨੀ ਪਾਲਿਸੀਜ਼ ਨਹੀਂ ਬਣਾਈਆਂ ਕੰਪਨੀ ਪਾਲਿਸੀ ਮੈਨੇਜਮੈਂਟ ਬਣਾਉਂਦੀ ਹੈ ਤੇ ਲੋਕ ਵੀ ਆਪਣਾ ਫਰਸਟ੍ਰੇਸ਼ਨ ਕੱਢਣ ਕਿਤੇ ਨਾ ਕਿਤੇ ਉਹਨੇ ਕੱਢਣਾ ਹੀ ਹੁੰਦਾ ਧੰਨਵਾਦ ਜੀ ਧੰਨਵਾਦ ਬਹੁਤ ਬਹੁਤ ਪਰਮ ਤਾਲੀਵਾਲ ਲਾਈਨ ਨੰਬਰ 2 ਕੀ ਕਹਿਣਾ ਚਾਹੁੰਦੇ ਹੋ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਮੈਂ ਵੀ ਦੱਸਣਾ ਇੱਕ ਅਸੀਂ ਹਵਾਈ ਗਏ ਹੋਏ ਸੀਗੇ ਹੋ ਗਈ ਇਹ 12-13 ਸਾਲ ਦੀ ਗੱਲ ਆ ਤੇ ਫੈਮਿਲੀ ਨਾਲ ਤੇ ਬੱਚੇ ਨਾਲ ਵੀ ਤੇ ਅਸੀਂ ਜਾ ਕੇ ਹੌਟ ਟੱਬ ਚ ਬੈਠੇ ਤੇ ਗੋਰੀ ਸੀਗੀ ਇੱਕ ਟੈਕਸਸ ਤੋਂ ਤੇ ਜਦੋਂ ਅਸੀਂ ਬੈਠੇ ਥੋੜਾ ਚਿਰ ਬੈਠਿਆਂ ਨੂੰ ਹੋਇਆ ਤੇ ਮੈਨੂੰ ਕਹਿੰਦੇ ਆਰ ਯੂ ਮੁਸਲਿਮ ਮੈਂ ਹਜੇ ਕੁਛ ਹੋਰ ਕਹਿਣਾ ਹੀ ਸੀਗਾ ਗੋਰੀ ਵੈਸਟ ਵੈਨਕੂਵਰ ਤੋਂ ਸੀਗੀ ਇੱਕ ਉਹ ਕਹਿੰਦੀ ਹਾਊ ਡੇਅਰ ਯੂ ਆਸਕ ਹਿਮ ਦੈਟ ਬਾਕੀ ਸਾਰਾ ਕੰਮ ਉਹ ਗੋਰੀ ਨੇ ਸਾਂਭ ਲਿਆ ਗੋਰੀ ਚੁੱਪ ਕਰਾ ਦਿੱਤੀ ਜਿਹੜੀ ਟੈਕਸ ਸਿਸਟਮ ਸੀਗੀ ਤੋ ਮਾੜੇ ਬੰਦੇ ਵੀ ਹੁੰਦੇ ਆ ਤੇ ਨਾਲ ਚੰਗੇ ਬੰਦੇ ਵੀ ਹੁੰਦੇ ਆ ਬਿਲਕੁਲ ਠੀਕ ਹੈ ਪਰਮ ਥੈਂਕ ਯੂ ਥੈਂਕ ਯੂ ਪਰਮ ਤਾਲੀ ਇੱਕ ਮੈਂ ਬੇਨਤੀ ਸਾਡਾ ਸਿਕਿਉਰਿਟੀ ਵਿੱਚ ਜਿਹੜਾ ਭਾਈਚਾਰਾ ਕੰਮ ਕਰਦਾ ਹੈ ਉਹਨਾਂ ਨੂੰ ਬੇਨਤੀ ਇੱਕ ਕਰਨੀ ਚਾਹੁੰਦਾ ਮੈਂ ਗੁੱਸਾ ਵੀ ਨਾ ਕਰਿਓ ਵਰਦੀ ਜਿਹੜੀ ਤੁਹਾਡੀ ਹੈ ਉਹ ਵਰਦੀ ਪੂਰੀ ਹੈ
ਕਈਆਂ ਨੂੰ ਤਾਂ ਐਡੀ ਜਿਹੜੀ ਬਿਮਾਰੀ ਪੈ ਗਈ ਉਹ ਤਾਂ ਪੰਜਾਬ 'ਚ ਡਿਪਟੀ ਵਾਂਗੂ ਤਿਆਰੀ ਕਰ ਲੈਂਦੇ ਆ, ਇੱਧਰੋਂ ਬੱਦਰਾਂ ਪਾ ਉੱਧਰੋਂ ਪਾ ਢਿੱਡ 'ਤੇ ਬੈਲਟ ਬੰਨ ਪਤਾ ਹੀ ਨਹੀਂ ਕੀ ਕੁਛ ਆ ਉਹਨਾਂ ਨੇ ਤਾਂ ਬਾਹਲਾ, ਕਈਆਂ ਨੇ ਤਾਂ ਇੰਨਾ ਕੀਤਾ ਹੁੰਦਾ ਹਾਲਾਂਕਿ ਉਹ ਚੀਜ਼ ਦੀ ਲੋੜ ਨਹੀਂ ਹੈ, ਆ ਪਾ ਉਹ ਪਾ ਬੁਲਟ ਪਰੂਫ ਜਾਕਟਾਂ ਪਾ, ਕਈ ਤਾਂ ਬਾਹਲਾ ਕੁਛ ਕਰਦੇ। ਕਈ ਮੇਰੇ ਵਰਗੇ ਥੱਲੇ ਜਿਹੜੀ ਹੈ ਲੋਅਰ ਟਰੈਕ ਸੂਟ ਵਾਲਾ ਉੱਪਰ ਸ਼ਰਟ ਅਤੇ ਇੱਕ ਪੀਲੇ ਜਿਹੀ ਝੱਗੀ ਪਾ ਲੈਂਦੇ ਨੇ ਸਕਿਉਰਟੀ ਵਾਲੀ, ਉਹ ਨਹੀਂ ਚਾਹੀਦੀ ਗੱਲ। ਵਰਦੀ ਤੁਹਾਡੀ ਬਹੁਤ ਜ਼ਰੂਰੀ ਹੈ, ਯੂਨੀਫਾਰਮ ਤੁਹਾਨੂੰ ਮਿਲਦੀ ਹੈ, ਯੂਨੀਫਾਰਮ ਤੁਹਾਨੂੰ ਸਕਿਉਰਟੀ ਕੰਪਨੀ ਵਾਲਾ ਦਿੰਦਾ, ਯੂਨੀਫਾਰਮ ਜ਼ਰੂਰ ਪਾਉਣੀ ਹੈ, ਮਤਲਬ ਪ੍ਰੋਫੈਸ਼ਨਲ ਜਿਹੜਾ ਲੱਗੋ। ਫਿਰ ਰਾਤ ਨੂੰ ਜਿੰਨੇ ਕੰਮ ਕਰਦੇ ਹੋ ਤੁਸੀਂ ਕੰਸਟਰਕਸ਼ਨ ਸਾਈਟਾਂ 'ਤੇ, ਰਾਤ ਨੂੰ ਹਨੇਰੇ 'ਚ ਉਜਾੜ ਬੀਆਬਾਨ ਦੇ ਵਿੱਚੋਂ ਕੁੰਡਾ ਜੰਦਾ ਲਾ ਕੇ ਗੱਡੀ ਦੇ, ਗੱਡੀ ਤੁਹਾਡੇ ਕੋਲ ਹੈ, ਰੇਡੀਓ ਤੁਹਾਡਾ ਚੱਲਦਾ, ਆਪਣੀ ਪਰਸਨਲ ਸੇਫਟੀ ਦਾ ਜਿਹੜਾ ਜਿੰਨੇ ਵੀ ਇਕੁਪਮੈਂਟ ਨੇ ਉਹ ਜ਼ਰੂਰ, ਜੇ ਕਾਨੂੰਨ ਦੇ ਮੁਤਾਬਕ ਪੈਪਰ ਸਪਰੇਅ ਰੱਖ ਸਕਦੇ ਹੋ ਉਹ ਰੱਖੋ, ਆਪਣਾ ਜਾਣੀ ਜ਼ਰੂਰ ਹੀਲਾ ਰੱਖਣਾ। ਬੈਟਰੀ ਹੈ ਜਿਹੜੀ ਪੁਲਸੀਆਂ ਵਾਲੀ 1.5 ਫੁੱਟ ਵਾਲੀ ਜਿਹੜੀ ਮੂਹਰਿਓਂ ਫੜ ਕੇ ਦੂਜੇ ਪਾਸੇ ਨੂੰ ਗੋਪੀ ਵਾਂਗੂ ਘੁੰਮਦੀ ਹੈ ਉਹ ਵੀ ਚਾਹੀਦੀ ਹੈ। ਮਤਲਬ ਜਦ ਤੁਸੀਂ ਜਾਣਾ ਫਿਰ ਇਉਂ ਨਹੀਂ ਜਾਣਾ ਵੀ ਨਾ ਆਪਾਂ ਤਾਂ ਖੂਹ 'ਤੇ ਪਾਣੀ ਲਾਉਣ ਚੱਲੇ ਹਾਂ, ਨਹੀਂ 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 ਨਹੀਂ, ਤਿਆਰੀ ਪੂਰੀ ਐਨ ਰੱਖ ਕੇ ਜਾਣਾ। ਜੇ ਸਰੀਰ ਹੀ ਜਿਹੜਾ ਉਹਦੇ ਵਿੱਚ ਕੋਈ ਵੱਜ ਪੈ ਗਿਆ ਕੁੱਟਮਾਰ ਦੇ ਨਾਲ, ਫਿਰ ਕੀ ਕਰਾਂਗੇ ਆਪਾਂ ਪੈਸਿਆਂ ਨੂੰ ਮੁੜ ਕੇ? ਜੇ ਤੁਸੀਂ ਕਹੋ ਵੀ ਆ ਤੁਹਾਨੂੰ ਆ ਵਰਕਰ ਕੰਪਨਸੇਸ਼ਨ ਵਾਲੇ ਜੇ ਬੋ ਲੈ ਲੈਂਦੇ ਆ, ਇਹ ਨਹੀਂ ਕੁਛ ਰਾਹ ਦਿੰਦੇ। ਪੁੱਛ ਲਓ ਜਸਕਰਨ ਗਿੱਲ ਨੂੰ, ਬਾਣੀ ਪਾਇਆ ਹੋਇਆ 4 ਸਾਲ ਹੋ ਗਏ ਮੁੰਡੇ ਨੂੰ ਤੁਰੇ ਫਿਰਦੇ ਨੂੰ, ਐਜੂਕੇਟਡ ਇੱਥੇ ਦੇ ਨੂੰ, ਪੜ੍ਹੇ ਲਿਖੇ ਨੂੰ, ਧਾਰਾਂ ਹੀ ਵਿੱਚੋਂ ਚੱਕਤੀਆਂ ਜਿਹਦੇ ਨਾਲ ਕੰਪਨਸੇਸ਼ਨ ਮਿਲਦੀ ਹੈ। ਇਹ ਤਾਂ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਇਉਂ ਹੀ ਘਰ ਦੇ ਵਿੱਚ ਤੁਹਾਡਾ ਘਰ ਹੈ, ਤੁਹਾਡਾ ਮਹਿਲ ਹੈ, ਤੁਹਾਡਾ ਫੋਰਟ ਹੈ, ਤੁਹਾਡਾ ਕਿਲ੍ਹਾ ਹੈ, ਉਹਦੇ ਵਿੱਚ ਤੁਹਾਡੇ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ 'ਤੇ ਹੈ, ਜਿਹੜਾ ਪਰਿਵਾਰ ਦਾ ਹੈੱਡ ਹੈ, ਐਨ ਕਾਇਮ ਰਹਿਣਾ ਉੱਥੇ। ਇਹ ਨਹੀਂ ਮੁੜ ਕੇ ਬਿਜਲੀ ਚਲੇ ਗਈ ਅਤੇ ਦੀਵੇ ਲਈ ਆਪਣੇ ਦੀਵਾ ਅਤੇ ਮੋਮਬੱਤੀ ਲੱਭਦੇ ਫਿਰੋ। ਮੋਮਬੱਤੀਆਂ, ਦੀਵੇ, ਲਾਈਟਰ, ਦੀਆ ਸਲਾਈ, ਸਿੰਖਾਂ ਦੀ ਡੱਬੀ, ਸਭ ਕੁਛ, ਵੱਡਾ ਦੀਵਾ, ਛੋਟਾ ਦੀਵਾ, ਸਿਰਹਾਣੇ ਵਾਲਾ ਦੀਵਾ, ਬਾਹਰ ਵਾਲਾ ਦੀਵਾ, ਇੱਕ ਖਿੜਕੀ ਵਾਲਾ ਦੀਵਾ, ਦਰਵਾਜ਼ੇ ਦੇ ਕੋਲ ਦੀਵਾ, ਐਨ ਪੂਰੇ ਦੀਵੇ ਸੈੱਟ ਕੀਤੇ ਹੋਣ, ਬਸ ਫਿਰ ਜਗਾਉਂਦੇ ਹੀ ਆਓ। ਮੁੜ ਕੇ ਤਾਂ ਗੱਲਾਂ ਵੀ ਹਨੇਰੇ 'ਚ ਪੈਰ ਅੜਕ ਗਿਆ, ਡਿੱਗ ਗਿਆ, ਦੰਦ ਨਿਕਲ ਗਏ, ਠੋਡੀ ਟੁੱਟ ਗਈ। ਸੋ ਇਹ ਜ਼ਰੂਰਤ ਹੈ। ਹੁਣ ਬਿਜਲੀਆਂ ਕੀ ਪਤਾ ਇੱਥੇ ਕਦ ਚਲੇ ਜਾਣੀਆਂ ਨੇ, ਮੁੜ ਕੇ ਟਾਰਚ ਨਹੀਂ ਲੱਭਦੀ, ਦੀਵੇ ਨਹੀਂ ਲੱਭਦੇ, ਬੱਤੀਆਂ ਨਹੀਂ ਲੱਭਦੀਆਂ, ਸਭ ਕੁਛ ਲਾਈਨ ਅਪ ਹੋਵੇ, ਸਭ ਕੁਛ ਇੱਥੇ ਮਿਲਦਾ ਵਧੀਆ, ਦੀਵੇ ਛੋਟੇ ਵੱਡੇ ਸਭ ਕੁਛ ਮਿਲਦੇ ਨੇ, ਲੈ ਕੇ ਆਓ ਮੌਕੇ 'ਤੇ। ਕਿੱਥੋਂ ਫਿਰ ਮੁੜ ਕੇ ਅਗਲਾ ਗੱਲਾਂ ਬਈ ਕਰੀ ਜਾਂਦਾ ਬੈਠਾ, ਤੈਂ ਬਹੁਤ ਮਾੜੀ ਕੀਤੀ ਯਾਰ, ਦੀਵਾ ਤਾਂ ਰੱਖਦਾ ਐਡੇ ਘਰ 'ਚ ਕੱਦਾ, ਪੁੱਠੇ ਮੂੰਹ ਡਿੱਪਿਆ ਤੂੰ, ਐਨ ਕੋਲ ਹੋਵੇ ਸਿਰਹਾਣੇ ਦੇ ਪਿਆ ਹੋਵੇ ਵੀ ਬਸ ਕੱਢਿਆ ਅਤੇ ਮਤਲਬ ਜੀ ਜਗਾਈ ਬੱਤੀ ਅਤੇ ਦੀਵਾ ਲਾਓ। ਹਨੇਰਾ ਬਹੁਤ ਹੋ ਜਾਂਦਾ ਇੱਥੇ ਘਰ 'ਚ ਇਕੱਠਾ ਹੀ, ਕਿਉਂਕਿ ਬਲਾਈਂਡ ਵਗੈਰਾ ਬੰਦ ਕੀਤੇ ਹੁੰਦੇ ਨੇ। ਬਾਹਰਲੀ ਸਿਕਿਉਰਿਟੀ ਕੈਮਰੇ, ਵਧੀਆ ਕੈਮਰੇ ਜਿਹੜੇ ਲਾਓ, ਉਹ ਜਿਹੜੇ ਰਿਕਾਰਡਿੰਗ ਹੋਵੇ ਹਫ਼ਤੇ ਹਫ਼ਤੇ ਦੀ, ਸਿਸਟਮ ਵਧੀਆ ਲਾਓ, ਵਧੀਆ ਪ੍ਰੋਫੈਸ਼ਨਲ ਨੂੰ ਸੱਦੋ, ਬਹੁਤ ਜ਼ਰੂਰੀ ਹੈ। ਇੱਥੇ ਕੀ ਪਤਾ ਬਦਮਗਜ਼ ਨੇ ਕਿਹਨੇ ਆ ਜਾਣਾ ਇੱਥੇ, ਬੰਦਿਆਂ ਦੀ ਸੋਚਣੀ ਮੈਂ ਤੁਹਾਨੂੰ ਦੱਸਦਾ, ਬੰਦਿਆਂ ਦੀ ਸੋਚਣੀ, ਅਸੀਂ ਤਾਂ ਕੈਨੇਡੀਅਨ ਇਸ ਚੀਜ਼ ਵੱਲ ਨਹੀਂ ਜਾਂਦੇ। ਵਾਈ ਐੱਮ ਸੀ 'ਚ ਬੈਠੇ ਪਿਛਲੇ ਸਾਲ ਮਾਰਚ ਅਪ੍ਰੈਲ 'ਚ, ਪਾਣੀ 'ਚ ਬੈਠੇ ਇੱਕ ਅਮੈਰੀਕਨ ਕੈਨੇਡੀਅਨ ਡਿਊਲ ਸਿਟੀਜ਼ਨ ਜਿਹਦਾ ਘਰ ਬੈਲਿੰਗਹੈਮ ਦੇ ਵਿੱਚ ਸੀ, ਮਤਲਬ ਉਹ ਇੰਨਾ ਜ਼ਿਆਦਾ ਡਰਿਆ ਹੋਇਆ ਬੈਠਾ, ਉਹ ਹੈ ਕੀ ਹੋ ਗਿਆ ਤੈਨੂੰ? ਉਹ ਕਹਿੰਦਾ ਇਹ ਤਾਂ ਬਹੁਤ ਸਵੀਅਰ ਹੋ ਜਾਣੀ ਸਿਚੁਏਸ਼ਨ, ਇੱਥੇ ਤਾਂ ਭੁੱਖਮਰੀ ਫੈਲ ਜਾਣੀ ਆ, ਸਮਾਨ ਮੁੱਕ ਜਾਣਾ, ਕਈ ਵਾਰ ਹੁਣ ਸਾਈਕੋ ਹੋ ਜਾਂਦੇ ਨੇ ਬੰਦੇ। ਫਸਟ ਥਿੰਗ ਮੈਂ ਤਾਂ ਪਿਛਲੇ 10 ਦਿਨ ਤੋਂ ਕਰ ਰਿਹਾ, ਮੈਂ ਤਾਂ ਗਨਸ ਅਤੇ ਐਮੂਨੇਸ਼ਨ ਜਮ੍ਹਾਂ ਕਰ ਰਿਹਾ ਆਪਣੇ ਘਰ 'ਚ। ਮੈਂ ਕਿਹਾ ਦੇਖ ਲਾ ਸੋਚਣੀ, ਮੈਂ ਕਿਹਾ ਤੁਹਾਡੀ ਤੁਹਾਨੂੰ ਇੱਧਰ ਤੈਨੂੰ ਰਹਿੰਦੇ ਕਿਵੇਂ ਬਲਦਾ? ਕਹਿੰਦਾ ਇੱਧਰ ਤਾਂ ਮੈਨੂੰ ਪਤਾ ਮੈਂ ਕਰ ਨਹੀਂ ਸਕਦਾ ਕੁਛ, ਪਰ ਉੱਥੇ ਤਾਂ ਅਸੀਂ ਕਰਦੇ ਹਾਂ, ਅਸੀਂ ਤਾਂ ਇਹ ਰੱਖਦੇ ਹਾਂ, ਸਾਡਾ ਇਹ ਕਲਚਰ ਆ, ਨਾਲੇ ਡਿਊਲ ਸੀ, ਇੱਧਰ ਉਹ ਕਰਦਾ ਨਹੀਂ ਸੀ, ਇਹ ਆਪਣੇ ਕਰ ਨਹੀਂ ਦਿੰਦੇ,
ਇੱਥੇ ਤੁਸੀਂ ਵੈਪਨ ਲਾਈਸੈਂਸ ਲੈਣਾ ਤਾਂ ਉਹ ਕਹਿੰਦੇ ਨਾ ਸਿਕਿਉਰਿਟੀ ਲਈ ਸੇਫਟੀ ਲਈ ਨਹੀਂ ਲੈ ਸਕਦੇ, ਸੇਫਟੀ ਲਈ ਪੁਲਿਸ ਹੈ, ਹੰਟਿੰਗ ਹੈ, ਸ਼ੂਟਿੰਗ ਹੈ, ਟਾਰਗੇਟ ਸ਼ੂਟਿੰਗ ਹੈ। ਅਤੇ ਸੋ ਉੱਥੇ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੀ ਸੋਚਣੀ ਹੈ। ਇੱਥੇ ਚਲੋ ਆਪਾਂ ਗਨਸ 'ਚ ਜਿਹੜੀਆਂ ਨੇ ਉਹ ਆਪਾਂ ਸ਼ੂਟਿੰਗ ਲਈ ਜਾਂ ਆਪਣੇ ਹੰਟਿੰਗ ਲਈ ਲੈ ਸਕਦੇ ਹਾਂ, ਅਤੇ ਉਹ ਆਪਾਂ ਸੇਫਟੀ ਲਈ ਨਹੀਂ ਕਹਿੰਦੇ, ਪਰ ਉਹ ਘਰ 'ਚ ਪਈਆਂ ਹੁੰਦੀਆਂ ਨੇ, ਤੁਹਾਡੇ ਕੋਲ ਹੀ ਨੇ। ਅਤੇ ਤੁਸੀਂ ਮਤਲਬ ਜਦ ਹੁਣ ਪਤਾ ਇੱਥੇ ਕੁਛ ਪਤਾ ਅਨਸਰਟਨ ਲਾਈਫ ਹੈ ਇੰਨੀ ਆ, ਕੀ ਪਤਾ ਇੱਥੇ ਕੀ ਹੋ ਜਾਣਾ। ਔਰ ਦੇਖ ਲਓ ਯੂਰਪ 'ਚ ਕੀ ਹੋ ਰਿਹਾ, ਨੈਦਰਲੈਂਡ, ਆਸਟਰੀਆ, ਜਰਮਨੀ ਰੁੜੇ ਫਿਰਦੇ ਨੇ, ਬਣੇ ਬਣਾਏ ਘਰ ਤੁਰੇ ਆਉਂਦੇ ਨੇ ਸੜਕਾਂ 'ਤੇ, ਕਾਰਾਂ ਬੁਰੇ ਹਾਲ, ਮੋਟਰਸਾਈਕਲ ਰੁੜੇ ਫਿਰਦੇ ਆ, ਜਿਨ੍ਹਾਂ ਨੂੰ ਡਿਵੈਲਪਡ ਕਹਿੰਦੇ ਨੇ ਫਰੋਮ ਲਾਸਟ 200 ਈਅਰਸ ਡਿਵੈਲਪਡ, ਗਿੜਦਾ ਪੈਂਦਾ ਇਸ਼ਕੇ ਦਾ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਸ਼ੁੱਕਰਵਾਰ ਦਾ ਦਿਨ ਹੈ, ਦਾਊ ਮਾਜਰੇ ਦੀ ਕੋਈ ਗੱਲ ਨਾ ਸੁਣਾ ਦਈਏ, ਇੱਧਰਲੇ ਪਾਸੇ ਫਿਰ ਅੱਗੇ ਤੁਰਦੇ ਹਾਂ। ਕਹਿੰਦਾ ਸਾਡੇ ਨਾਲ ਇਹ ਤਾਂ ਅਰਬ ਦੇਸ਼ਾਂ 'ਚ ਬਠਿੰਡੇ ਦੇ ਕਈ ਆੜੀ ਸੀ, ਦਿਲ ਦਰਿਆ ਸਮੁੰਦਰੋਂ ਡੂੰਘੇ ਨੇ, ਸੁਪਨੇ ਵੀ ਵੱਡੇ ਹੁੰਦੇ ਨੇ, ਭਾਈ ਰੂਪੇ ਦਾ ਗੀਤਾ ਹੁੰਦਾ ਸਾਡੇ ਨਾਲ। ਕੇਰਾਂ ਬੈਠੇ ਉਹਨੂੰ ਪੁੱਛਣ ਲੱਗ ਪਏ ਤੇਰਾ ਕੋਈ ਸੁਪਨਾ ਗੀਤਿਆ। ਕਹਿੰਦਾ ਪਹਿਲੀ ਗੱਲ ਗੁਰਦਾਸ ਮਾਨ ਔਰ ਸੰਜੇ ਦੱਤ ਮੇਰੇ ਫੈਨ ਹੋਣ ਦੋਨੇ, ਕਿਤੇ ਖਾੜਾ ਲੱਗਿਆ ਹੋਵੇ ਮੈਂ ਜੀਪ 'ਚੋਂ ਉਤਰਾਂ, ਖੁੱਸਾ ਹੋਵੇ, ਚਿੱਟਾ ਕੁਰਤਾ ਚਾਦਰਾ, ਤੁਹਾਡੇ ਵਰਗੇ 10 ਲੰਡੂਆਂ ਦੇ ਹੱਥਾਂ 'ਚ ਬੰਦੂਕਾਂ ਤੁਰੀਆਂ ਆਉਣ, ਹੱਥ 'ਚ ਬੰਦੂਕਾਂ ਆਉਣ, ਪਿੱਛੇ ਤੁਰੇ ਆਉਣ ਨਾਲ ਦੇ ਨੂੰ। ਕਹਿੰਦਾ ਖਾੜਾ ਬੰਦ ਕਰਕੇ ਗਵਈਆ ਕਹੇ ਕਿ ਭਾਈ ਰੂਪੇ ਵਾਲਾ ਗੀਤਾ ਬਾਈ ਆ ਗਿਆ, ਲੋਕ ਖੜ੍ਹੇ ਹੋ ਜਾਣ, ਮੈਂ ਇਲ ਦੇ ਖੰਭ ਵਾਂਗੂ ਹੱਥ ਮਾਰ ਮਾਰ ਕੇ ਕਹਾਂ ਬਹਿ ਜਾਓ, ਇਹ ਬਹਿ ਜਾਓ, ਉਹ ਬਹਿ ਜਾਓ, ਉਹ ਬਹਿ ਜਾਓ, ਬਹਿ ਜਾਓ। ਸੁਲਤਾਨਪੁਰੀ ਏਜੰਟ ਮੰਤਰੀ ਨਵਾਂ ਸੀ, ਜਦ ਗੀਤਾ ਆਪਦੀ ਸੁਣਾਉਣ ਉੱਠ ਕੇ ਚੱਲਿਆ ਤਾਂ ਮੰਤਰੀ ਕਹਿੰਦਾ ਇਹ ਬਾਈ ਕਿਹੜੇ ਏਰੀਏ ਦਾ, ਬਠਿੰਡੇ ਦਾ? ਉਹ ਕਹਿੰਦਾ ਤੈਨੂੰ ਨਹੀਂ ਪਤਾ ਭਾਈ ਰੂਪਾ ਕਿੱਥੇ ਆ, ਚੱਲ ਤੂੰ ਗਾਂਹ ਹੋ ਯਾਰ। ਢਪਾਲੀ ਵਾਲਾ ਸੇਵਕ ਬੈਠਾ ਨਾਲ ਹੀ, ਕਹਿੰਦਾ ਇਹ ਤਾਂ ਹਲੇ ਸੁਪਨੇ ਦਾ ਤਾਂ ਸਾਡੀ ਸੁਣ ਲਾ। ਕਹਿੰਦਾ ਸਾਡੇ ਪਿੰਡ ਦਾ ਇੱਕ ਫੌਜੀ ਸੀ ਅੰਗਰੇਜ਼ਾਂ ਦੇ ਟਾਈਮ, ਬਹਾਦਰੀ ਦਾ ਕਹਿੰਦਾ ਕੰਮ ਕਰਤਾ, ਅੰਗਰੇਜ਼ ਕਹਿੰਦੇ ਮੰਗ ਦੱਸ, ਕਹਿੰਦਾ ਐਂ ਉਹਨਾਂ ਨੂੰ ਐਂ ਸੀ ਵੀ ਜ਼ਮੀਨ ਦਾ ਮੁਰੱਬਾ ਦੋ ਮੁਰੱਬੇ ਦੇ ਦੂ, ਦਰਬਾਰ 'ਚ ਦੇ ਦਾਂਗੇ, ਨਾਲੇ ਜ਼ਮੀਨ ਸਾਫ ਕਰ ਲੂ, ਨਾਲੇ ਖੁਸ਼ ਹੋਜੂ। ਫੌਜੀ ਕਹਿੰਦਾ ਜਨਾਬ ਰੇਲ ਗੱਡੀ ਦਾ ਇੰਜਣ ਦੇ ਦੇ ਇੱਕ। ਅੰਗਰੇਜ਼ਾਂ ਨੇ ਸਮਝਾਇਆ ਵੀ ਇਹ ਤੇਰੇ ਕੀ ਕੰਮ ਆਊ, ਪਰ ਬਾਈ ਦੀ ਅੜੀ ਆਖੇ ਹੁਣ ਜੇ ਜਵਾਨ ਦਿੱਤੀ ਆ ਦੇ, ਅਸੀਂ ਕਿਹਾ ਸੇਵਕਾ ਇੰਜਣ ਦਾ ਫਿਰ ਕੀਤਾ ਕੀ ਉਹਨੇ? ਕਹਿੰਦਾ ਕਰਨਾ ਕੀ ਹੈ, ਪਿੰਡ ਦੇ ਆਲੇ ਦੁਆਲੇ ਪਿੰਡ ਦੇ ਨੇੜੇ ਰੇਲ ਸੀ, ਪਿੰਡ ਤੋਂ 5 ਕਿਲੋਮੀਟਰ ਇੱਕ ਬੰਨੇ ਨੂੰ ਲੈ ਜਾਇਆ ਕਰੇ ਬੱਕਰੇ ਬਣਾਉਂਦਾ, ਮੁੜਿਆ ਕਰੇ 5 ਕਿਲੋਮੀਟਰ ਦੂਜੇ ਬੰਨੇ ਨੂੰ ਲੈ ਜਾਇਆ ਕਰੇ, ਸਾਰਾ ਦਿਨ ਆਹੀ ਕੰਮ 'ਤੇ ਰਿਹਾ ਕਰੇ। ਵੱਡੇ ਦਿਲਾਂ ਵਾਲਿਆਂ ਦੀਆਂ ਵੱਡੀਆਂ ਹੀ ਗੱਲਾਂ ਹੁੰਦੀਆਂ। ਰੱਬ ਰਾਖਾ ਤੇ ਸੋਮਵਾਰ ਮਿਲਦੇ ਹਾਂ ਫੇਰ, ਕਾਇਮ ਰਿਹਾ ਕਰੋ।